ਹੋ ਰਿਹਾ ਹੈ ਤੇ 21 ਜੁਲਾਈ ਨੂੰ ਇਸੇ ਗਰਾਊਂਡ ਦੇ ਵਿੱਚ ਮੈਟਰੋ ਪੰਜਾਬੀ ਸਪੋਰਟਸ ਕਲੱਬ ਦਾ ਬਹੁਤ ਵੱਡਾ ਕਬੱਡੀ ਕੱਪ ਹੈ ਤੇ 27 ਜੁਲਾਈ ਨੂੰ ਜਿਹੜਾ ਹੈ ਉਹ ਸਾਡੇ ਬ੍ਰੈਂਪਟਨ ਯੂਨਾਈਟਿਡ ਕਬੱਡੀ ਕਲੱਬ ਦੇ ਜਸਵਿੰਦਰ ਸ਼ੋਕਰ, ਜੇਵੀ ਟਰਾਂਸਪੋਰਟ ਦੇ ਸਾਡੇ ਜੁਝਾਰ ਸ਼ੋਕਰ ਪ੍ਰਧਾਨ ਸਾਹਿਬ, ਤਲਵਣੀਏ ਪੱਪੂ ਹੋਣੀ, ਗੁਰਮੁਖ ਗੋਖਾ ਟਵਾਲ, ਮੀਕੇ ਜੌਹਲ ਹੋਣੀ ਆਪ ਸਭ ਨੂੰ ਸੱਦਾ ਦੇ ਰਿਹਾ ਹੈ ਤੇ ਪੰਮਾ ਸੋਲ ਸਾਡਾ ਵੀਰ ਨਵਜੋਤ ਤਿੰਦ ਤੇ ਨਾਲ ਉਹਨਾਂ ਦੇ ਸਾਰੇ ਸਾਥੀਆਂ ਦਾ ਜਿਹੜਾ ਹੈ ਬਲਵੀਰ ਸਿੰਘ ਜੀ ਰਾਏ ਉਹਨਾਂ ਦਾ ਉਸ ਕੱਪ ਲਈ ਆਪ ਸਭ ਨੂੰ ਸੱਦਾ ਹੈ ਤੇ 20 ਜੁਲਾਈ ਇੱਕ ਵਾਰ ਫਿਰ ਵਿੰਡਜ਼ਰ ਦੇ ਵਿਖੇ ਜਿਹੜਾ ਕਿ ਇਨਡੋਰ ਸਟੇਡੀਅਮ ਦੇ ਵਿੱਚ ਕੱਪ ਕਰਵਾਇਆ ਜਾ ਰਿਹਾ ਹੈ ਤੇ 21 ਜੁਲਾਈ ਨੂੰ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਕਾਲਾ ਹਾਂਸ, ਗੁੱਗਾ ਗੋੜੀਆਂ ਜੀ, ਪਿੰਕੀ ਢਿੱਲੋਂ, ਜਸਪਾਲ ਗੋਣੀਆ ਇਹ ਸਾਰੇ ਵੀਰ ਆਪ ਸਭ ਨੂੰ ਸੱਦਾ ਦੇ ਰਹੇ ਹਾਂ ਵੀ ਇਸੇ ਗਰਾਊਂਡ ਦੇ ਵਿੱਚ ਬਹੁਤ ਵੱਡਾ ਜਿਹੜਾ ਕਬੱਡੀ ਕੱਪ ਹੋਵੇਗਾ। ਮੰਟਾਨਾ ਗਰੁੱਪ ਦੇ ਸਾਡੇ ਵੀਰ ਰਾਜੂ ਤੇ ਹਰਮਨ ਇਹ ਵੀ ਸਾਡੇ ਭਰਾ ਚੇਚੇ ਤੌਰ ਤੇ ਪੁੱਜੇ ਹੈ, ਬਹੁਤ ਬਹੁਤ ਧੰਨਵਾਦ ਹੈ। ਬਹੁਤ ਤਕੜਾ ਮੁਕਾਬਲਾ, ਇੱਕ ਪਾਸੇ ਓਨਟਾਰੀਓ ਕਬੱਡੀ ਕਲੱਬ ਹੈ ਔਰ ਦੂਜੇ ਪਾਸੇ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਹੈ। ਦੋ ਵੱਡੀਆਂ ਟੀਮਾਂ ਦੇ ਦਰਮਿਆਨ ਵੱਡਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ। ਜਸਵਿੰਦਰ ਸ਼ੋਕਰ ਜੀ ਪ੍ਰਧਾਨ ਸਾਹਿਬ ਖੁਦ ਗਰਾਊਂਡ 'ਚ ਆ ਜਾ ਰਹੇ ਹਨ। ਪਾਣੀ ਵਾਲੇ ਵੀਰ ਪਾਣੀ ਗਰਾਊਂਡ ਦੇ ਵਿੱਚ ਹੈ ਨਹੀਂ। ਸਰਦਾਰ ਦਰਸ਼ਨ ਸਿੰਘ ਜੀ ਬੱਬੀ ਸਿਆਟਲ, ਦੋ ਦੋ ਲਾਈਨਮੈਨ ਜਾਂ ਕੋਚ, ਦੋ ਦੋ ਵੀਰ ਜਿਹੜੇ ਗਰਾਊਂਡ 'ਚ ਰਹਿਣਗੇ, ਸਿਰਫ ਦੋ ਦੋ ਜਿਹੜੇ ਕੋਚ ਮੈਨੇਜਰ ਹੀ ਗਰਾਊਂਡ 'ਚ ਰਹਿਣਗੇ। ਪਾਣੀ ਵਾਲੇ ਸੇਵਾਦਾਰ ਕਿ ਛੇਤੀ ਕਰ ਸਰਬਣ ਪੁੱਤਰਾ, ਪਾਣੀ ਪਿਆ ਦੇ ਹੋਏ ਕਹਿੰਦੇ ਨੇ ਮਾਪੇ ਤੇਰੀ ਪਿਆਸ ਬੁਝਾ ਦੇ ਹੋਏ। ਹੈਪੀ ਸੰਘਾ ਸਾਡਾ ਵੀਰ ਪਾਣੀ ਲੈ ਕੇ ਗਿਆ ਹੈ। ਉੱਧਰ ਸ਼ੁਕਰ ਸਾਹਿਬ ਖੁਦ ਗਰਾਊਂਡ ਦੇ ਵਿੱਚ ਆ ਜ ਰਿਹਾ ਹੈ, ਡਿਸਿਪਲਨ ਜਿਹੜਾ ਬਣਾਇਆ ਹੋਇਆ ਹੈ ਗਰਾਊਂਡ ਦੇ ਵਿੱਚ। ਜਿਵੇਂ ਕਹਿੰਦੇ ਚਿੜੀ ਫੜਕਣ ਵਾਲੀ ਗੱਲ ਆ ਵੀ ਚਿੜੀ ਵੀ ਨਹੀਂ ਫੜਕ ਰਹੀ, ਵਾਕਈ ਟੋਰਾਂਟੋ ਦਾ ਜਿਹੜਾ ਦੁਨੀਆਂ ਦੇ ਵਿੱਚ ਨਾਮ ਹੈ ਔਰ ਦੁਨੀਆਂ ਦੇ ਵਿੱਚ ਚਰਚੇ ਹੈ। 28 ਸਤੰਬਰ ਨੂੰ ਜਿਹੜਾ ਸੈਕਰਾਮੈਂਟੋ ਗੁਰਦੁਆਰਾ ਬਰਾੜ ਸ਼ਾਹ ਵੱਡਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਲਵੀ ਸੰਦੀਪ ਬਾਈ ਜੈਂਟੀ ਸਾਡਾ ਵੀਰ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ, ਪਰ ਪਹਿਲੀ ਰੇਡ ਪਾਉਣ ਲਈ ਨੌਜਵਾਨ ਗੁਰਪ੍ਰੀਤ ਬੁਰਜ ਹਰੀ ਸਿੰਘ ਵਾਲਾ, ਆਹ ਮੁੰਡਾ ਰਾਏ ਕੋਟੀਆ, ਮੁੰਡਾ ਕਹਿੰਦੇ ਰਾਏ ਕੋਟੀਆ, ਆਹ ਇਹ ਨੌਜਵਾਨ ਮਾਲਵਾ ਐਕਸਪ੍ਰੈਸ ਰੇਡ ਪਾਉਣ ਲਈ ਤਿਆਰ ਹੈ ਜਾਂ ਫੀਚਾਰ ਤਿਆਰੀ ਦੇ ਵਿੱਚ ਹੈ। ਆਹ ਵੇਖਦੇ ਵੀ ਨੌਜਵਾਨ ਨੇ ਕਹਿੰਦੇ ਐਨ ਜਾਨਦਾਰ ਤਰੀਕੇ ਨਾਲ ਟੱਚ ਮਾਰਿਆ, ਵਾਹਿਗੁਰੂ ਸੀਚੇ ਵਾਲੀ ਆ, ਆਹ ਇਹ ਵਾਹਿਗੁਰੂ ਸੀਚੇ ਵਾਲੀ ਆ। ਪਰ ਗੁਰਪ੍ਰੀਤ ਆਹ ਵੇਖਦੇ ਵੀ ਇਸ਼ਾਰਾ ਕੀ ਹੋ ਗਿਆ ਵੀ ਪਹਿਲਾ ਪੁਆਇੰਟ ਜਿਹੜਾ ਓਨਟਾਰੀਓ ਕਬੱਡੀ ਕਲੱਬ ਦੇ ਸ਼ੇਰਾ ਮੰਡੇਰ ਖੁਸ਼ ਹੈ, ਮਨਪ੍ਰੀਤ ਢੇਸੀ ਹੋਣੀ, ਆਹ ਵੇਖਦੇ ਵੀ ਨੌਜਵਾਨ ਰਵੀ ਰੇਡ ਪਾਉਣ ਲਈ ਤਿਆਰ ਹੈ। ਹੈਰੀ ਕਰਦੇ ਸਿਫਤ ਮੁੰਡੇ ਦੀ, ਲਓ ਦਿਓਰੇ ਦੀ ਧਰਤੀ ਦਾ ਰਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਸਭ ਅੱਗੇ ਨੂੰ ਵਾਧਾ ਹੋਇਆ। ਜਟਾਣੇ ਦਾ ਕੁਲਵੀਰ ਸਿੰਘ ਰਤੀਏ ਦਾ ਏਰੀਆ ਹੁਣ ਵੇਖੋ ਵੀ ਸਾਹਮਣੇ ਹੈ ਟੋਰਾਂਟੋ ਪੰਜਾਬੀ ਦੀ ਟੀਮ ਦਾ, ਔਰ ਪੁਆਇੰਟ ਇਸ ਸਮੇਂ ਓਕੇਸੀ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹਰਿਆਣੇ ਵਾਲਾ ਰਵੀ। ਬੱਬੀ ਸਿਆਟਲ ਤੋਂ ਸਾਡੇ ਦੇ ਬੱਬੀ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਵੱਡੇ ਯੋਗਦਾਨ ਨੇ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਬੱਬੀ ਸਿਆਟਲ ਸਾਡੇ ਵੀਰ ਉਹਨਾਂ ਦਾ। ਲਓ ਗੋਰਾ ਸਰਹਾਲੀ ਮੰਡ ਦੀ ਧਰਤੀ ਦਾ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ ਹੈ। ਲੈ ਹੁਣ ਵੇਖਦਾ ਵੀ ਇਸ ਸਮੇਂ ਓਕੇਸੀ ਦੀ ਟੀਮ ਦਾ ਕੌਣ, ਪਰ ਕੀ ਫੈਸਲਾ ਹੁੰਦਾ ਵੀ ਚੂੜ ਚੱਕੀ ਆ ਸਵਰਨਾ ਵੈਲੀ ਆਖਦਾ ਹੈ। ਬਹੁਤ ਚੋਟੀ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਜਿਹੜਾ ਦੇਖਣ ਨੂੰ ਮਿਲਿਆ ਹੋਇਆ, ਸਿਰੇ ਦੀ ਟੱਕਰ ਇਸ ਸਮੇਂ ਦੋਨੋਂ ਟੀਮਾਂ ਦੇ ਦਰਮਿਆਨ ਬਣੀ ਹੋਈ ਹੈ। ਇੱਕ ਪਾਸੇ ਮੇਜ਼ਬਾਨ ਟੀਮ ਹੈ ਔਰ ਦੂਜੇ ਪਾਸੇ ਓਨਟਾਰੀਓ ਕਬੱਡੀ ਕਲੱਬ। ਸਿਰੇ ਦੀ ਟੱਕਰ ਦਾ ਜਿਹੜਾ ਨਜ਼ਾਰਾ ਇਸ ਸਮੇਂ ਮੈਦਾਨ ਦੇ ਵਿੱਚ ਬਣਿਆ ਹੋਇਆ। ਜੋਤੀ ਸਮਰਾ ਸਾਡਾ ਵੀਰ ਸੁੱਖਾ ਰੰਧਾਵਾ ਕਹਿੰਦਾ ਉਚੇਚੇ ਤੌਰ 'ਤੇ ਧੰਨਵਾਦ ਕਰ ਦਿਓ। ਜੋਤੀ ਸਮਰਾ ਜੀ ਬੀ ਸੀ ਤੋਂ ਪੁੱਜੇ ਹੋਏ ਹੈ, ਸਰਦਾਰ ਅਵਤਾਰ ਸਿੰਘ ਜੀ ਢੇਸੀ ਅਤੇ ਨਾਲ ਮਨਜੀਤ ਢੇਂਡਸਾ
ਉਧਰ ਸਾਡੇ ਬੱਬੀ ਸਿਆਟਲ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਕੁਲਵਿੰਦਰ ਪੱਤਰ ਤੇ ਨਿੰਦਰ ਧਾਲੀਵਾਲ ਜਿਨ੍ਹਾਂ ਵੱਲੋਂ ਸੈਕਿੰਡ ਪ੍ਰਾਈਜ਼ ਹੈ ਨਿਊ ਮਰੀਨਮ ਟਾਇਰ ਦਾ, ਏਅਰ ਐਂਡ ਓਸ਼ਨਲੈਂਡ ਦਾ, ਸਰਾਜ ਟਰੈਕਿੰਗ ਦਾ ਤੇ ਨਾਲ ਸਾਡੇ ਵੀ ਟਾਈਗਰ ਕਬੱਡੀ ਕਲੱਬ ਦੇ, ਹਰਪ੍ਰੀਤ ਸੀਵੀਏ ਦਾ, HNM ਲੌਜਿਸਟਿਕ ਦਾ, ਸਿੰਘ ਹੌਲੇਜ ਦਾ, ਸੁਪਰ ਫਾਸਟ ਫਰਾਈਡ ਦਾ, ਟਾਪ ਆਟੋ ਦੇ ਗੁਰਦੇਵ ਥਿੰਦ ਜੰਮੂ ਵਾਲੇ ਦਾ ਤੇ ਕੁਲਿਜ਼ਨ ਦੇ ਸ਼ੇਰੇ ਬਰਾੜ ਉਹਨਾਂ ਦਾ। ਇਸੇ ਤਰ੍ਹਾਂ ਸਾਡੇ ਵੀਰ ਸਲੋਸ਼ੀਆ ਟਾਇਰ ਦਾ, ਹਾਈ ਐਂਡ ਟਰੱਕ ਰਿਪੇਅਰ ਦਾ, ਇਸੇ ਤਰ੍ਹਾਂ ਸਾਡੇ ਵੀਰ ਫਲਾਇੰਗ ਜੇ ਦਾ, ਜੋਗਾ ਸੰਦਰ ਜੀ, ਗੈਰੀ ਧੁੱਗਾ ਜੀ, ਜਸਵੀਰ ਢੇਸੀ ਜੀ, ਕਨਵੇ ਡੀਜ਼ਲ ਟਰੱਕ ਰਿਪੇਅਰ ਦਾ, ਸੁਖੇ ਰੰਧਾਵੇ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਪੁਆਇੰਟ ਜਿਹੜਾ ਰੇਡਰ ਨੂੰ ਦਿੱਤਾ ਗਿਆ ਹੈ, ਬੈਲੀ ਸਵਰਨਾ ਬੈਲੀ ਕਹਿੰਦਾ ਵੀ ਪੁਆਇੰਟ ਧਾਵੀ ਨੇ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਸਿਰੇ ਦੀ ਟੱਕਰ ਇਸ ਸਮੇਂ ਦੋਨੋਂ ਟੀਮਾਂ ਦੇ ਦਰਮਿਆਨ, ਹਾਂਜੀ ਪੁਆਇੰਟ ਧਾਵੀ ਨੂੰ ਦਿੱਤਾ ਗਿਆ। ਬੜਾ ਸ਼ਾਨਦਾਰ ਮੈਚ ਜਿਹੜਾ ਦੋਨੇ ਟੀਮਾਂ ਦਾ ਖੇਡਿਆ ਜਾ ਰਿਹਾ ਹੈ। ਉੱਥੇ ਸਾਡੇ ਸੰਦੀਪ ਸਿੰਘ ਜੰਟੀ ਹੋਣੀ ਵੀਰ ਸੱਦੇ ਦੇ ਰਹੇ ਕਿ ਅਮਰੀਕਾ ਦੇ 7 ਸਤੰਬਰ ਹੋਵੇਗੀ ਮਿਸ਼ੀਗਨ ਦੇ ਟੂਰਨਾਮੈਂਟ ਦੀ ਕੀਪੇ ਟਾਂਡੇ ਹੋਰਾਂ ਦੀ, ਔਰ 15 ਤੇ 16 CA ਸਿੱਖ ਨੈਸ਼ਨਲ ਗੇਮ ਫਰਮਾਉਣ ਦੇ ਵਿੱਚ, 22 ਸਤੰਬਰ ਨਿਊ ਜਰਸੀ, 29 ਸਤੰਬਰ ਬ੍ਰਾਡਸ਼ੋ, ਔਰ 5 ਅਕਤੂਬਰ ਨਿਊਯਾਰਕ ਦਾ ਵਰਲਡ ਕੱਪ, 13 ਅਕਤੂਬਰ ਮਿਸੀਸਿਪੀ ਤੇ 20 ਅਕਤੂਬਰ ਫ੍ਰਿਜਨੋ ਦੇ ਵਿੱਚ ਰੌਣਕਾਂ ਲੱਗਣਗੀਆਂ। ਅਮਰੀਕਾ ਦੇ ਖੇਡ ਸੀਜ਼ਨ ਦੀਆਂ ਗੱਲਾਂ ਨੇ। ਉਧਰ ਗੁਰਪ੍ਰੀਤ ਢੇਸੀ ਸਾਡਾ ਵੀਰ ਕਹਿੰਦਾ ਜਿੱਥੇ ਕੁਲਦੀਪ ਢੰਡਵਾੜ ਅਤੇ ਜੱਸੀ ਢੰਡਵਾੜ, ਲਾਲੀ ਢੇਸੀ ਤੇ ਨਾਲ ਸਰਦਾਰ ਸੇਵਾ ਸਿੰਘ ਜੀ ਰਾਣਾ, ਮੇਜਰ ਸਿੰਘ ਜੀ ਬਰਾੜ ਤੇ ਜਲੰਧਰ ਸਿੱਧੂ ਉਹਨਾਂ ਦਾ, ਰੂਮੀ ਪਿੰਡ ਦੇ ਮਾਨੇ ਦਾ, ਨੋਨੀ ਦਾ ਤੇ ਦਵਿੰਦਰ ਤੂਰ ਉਹਨਾਂ ਦਾ ਵੀ ਅੱਜ ਦੇ ਕੱਪ ਲਈ ਜਿਹੜਾ ਉਹਨਾਂ ਦੀ ਟੀਮ ਲਈ ਬਹੁਤ ਵੱਡਾ ਯੋਗਦਾਨ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਤਕੜਾ ਮੈਚ ਹੈ, ਇੱਕ ਪਾਸੇ ਤੁਹਾਡੀ ਮੇਜ਼ਬਾਨ ਟੀਮ ਹੈ ਔਰ ਦੂਜੇ ਪਾਸੇ ਓਨਟਾਰੀਓ ਕਬੱਡੀ ਕਲੱਬ ਹੈ। ਦੁਨੀਆ ਦੇ ਟੋਪਰ ਖਿਡਾਰੀ ਜਲਾਲ ਪ੍ਰੀਆ ਪਾਲਾ, ਦੁਨੀਆ ਦਾ ਰੁਸਤਮ ਖਿਡਾਰੀ ਉਚੇਚੇ ਤੌਰ 'ਤੇ ਪੁੱਜਿਆ ਹੋਇਆ, ਦੁਨੀਆ ਫੈਨ ਹੈ ਇਸ ਨੌਜਵਾਨ ਦੀ, ਇੱਕ ਦੁਨੀਆ ਦਾ ਜਿਵੇਂ ਕਹਿੰਦੇ ਵੀ ਬ੍ਰਾਂਡਡ ਖਿਡਾਰੀ ਦੇ ਤੌਰ 'ਤੇ ਮਾਣ ਮਿਲਿਆ ਅੱਜ ਉਚੇਚੇ ਤੌਰ 'ਤੇ ਓਨਟਾਰੀਓ ਕਬੱਡੀ ਕਲੱਬ ਵੱਲੋਂ। ਉੱਧਰ ਮੈਕਸੀਕਨ ਮੂਲ ਦਾ ਯੈਰੋ ਚਾਵੇਜ਼ ਵੀ ਉਚੇਚੇ ਤੌਰ 'ਤੇ ਪੁੱਜਿਆ ਹੋਇਆ ਹੈ ਅਤੇ ਨਾਲ ਬਾਗੀ ਪਰਮਜੀਤ ਪਰੀਏ ਵਰਗੇ ਵੱਡੇ ਵੱਡੇ ਮੱਲ ਜਿਹੜੇ ਇਸ ਖੇਡ ਮੈਦਾਨ ਦੇ ਵਿੱਚ, ਚੋਲਾ ਸਾਹਿਬ ਦੀ ਧਰਤੀ ਦਾ ਅਰਸ਼ ਅਤੇ ਨਾਲ ਕਹਿੰਦੇ ਸੰਧਵਾਂ ਵਾਲਾ ਗੁੱਲਾ, ਜਟਾਣਿਆਂ ਵਾਲਾ ਕਲਵੀਰ ਹੈ, ਅੱਜ ਹਾਕਮ ਵਾਲੀ ਹੈ ਜੱਗੂ ਨਹੀਂ ਗਰਾਊਂਡ 'ਚ ਪੁੱਜਿਆ, ਸੱਟਾਂ ਪੇਟਾਂ ਦੇ ਨਾਲ ਜੂਝਦਾ, ਬਿੱਲਾ ਨੌਜਵਾਨ ਗੁਰਮਾ ਪਿੰਡ ਵਾਲਾ ਹੈ, ਮਨੀ ਮੱਲੀਆਂ ਵਾਲਾ ਗੂਰਾ ਸਰਾਲੀ ਮੰਡਾ ਹੈ ਅਤੇ ਮਾਨਕੀ ਵਾਲਾ ਗੋਪੀ, ਕਬੱਡੀ ਕੋਚ ਦਰਸ਼ਨ ਸਿੰਘ ਮਾਨਕੀ ਦਾ ਚੰਡਿਆ ਹੋਇਆ ਹੈ, ਕਬੱਡੀ ਕੋਚ ਹਰਵੰਸ ਦਾ ਚੰਡਿਆ ਹੋਇਆ, ਰਾਜੂ ਭੜੀ ਦੇ ਕੋਟਲੇ ਵਾਲਾ, ਸਰਦਾਰ ਜੀਵਨ ਸਿੰਘ ਗਿੱਲ ਦਾ ਪੁੱਤਰ ਵੀ ਕਹਿੰਦੇ ਐਨ ਵੇਰ ਵੇਰ ਕੇ ਕਬੱਡੀਆਂ ਪਾਉਣ ਵਾਲੀ ਗੱਲ ਕਰਦਾ ਹੈ। ਔਰ ਚੋਟੀ ਦਾ ਮੈਚ ਹੈ, ਇਸ ਮੈਚ ਤੋਂ ਫੌਰਨ ਬਾਅਦ ਨੈਕਸਟ ਮੈਚ ਦੀਆਂ ਟੀਮਾਂ ਦੇ ਖਿਡਾਰੀ ਵੀ ਜਿਹੜੇ ਉਹ ਗਰਾਊਂਡ ਦੇ ਲਾਗੇ ਬਿਲਕੁਲ ਤਿਆਰੀ 'ਚ ਰਹਿਣਗੇ। ਨੈਕਸਟ ਮੈਚ ਦੀਆਂ ਟੀਮਾਂ, ਸ਼ਿੰਦਰ ਧਾਲੀਵਾਲ ਜੀ ਆਪਾਂ ਜ਼ਰੂਰ ਥੋੜ੍ਹਾ ਸਾਨੂੰ ਦੱਸ ਦਿਓ ਵੀ ਪਹਿਲੇ ਮੈਚ 'ਚ ਕਿਹੜੀ ਟੀਮ ਲੂਜ਼ ਕੀਤੀ ਸੀ, ਉਹ ਵੀ ਆਪਾਂ ਨਾਲ ਦੀ ਨਾਲ ਜਿਹੜਾ ਉਹ ਟੀਮਾਂ ਨੂੰ ਸੱਦਾ ਪੱਤਰ ਦਿੰਦੇ ਜਾਈਏ। ਨੈਕਸਟ ਮੈਚ ਦੀਆਂ ਟੀਮਾਂ ਵੀ ਯੂਨਾਈਟਡ ਬ੍ਰੈਂਪਟਨ ਸਪੋਰਟਸ ਦਾ ਜਿਹੜਾ ਮੈਚ ਹੋਵੇਗਾ ਅਤੇ ਉਹਦੇ ਸਾਥੀ ਜਿਹੜੇ ਉਹ ਵੀ ਤਿਆਰੀ ਦੇ ਵਿੱਚ ਰਹਿਣਗੇ। ਬਹੁਤ ਤਕੜਾ ਨਜ਼ਾਰਾ ਬਣਿਆ ਹੋਇਆ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ, ਜਿੱਥੇ ਕਾਲੇ ਰਸ਼ੀਮ ਦਾ, ਉੱਥੇ ਸੰਦੀਪ ਲੱਲੀਆਂ ਦਾ, ਸੰਦੀਪ ਗੁਰਦਾਸਪੁਰੀਏ ਦਾ, ਸਿੱਧਵਾਂ ਵਾਲੇ ਭੀਰੇ ਦਾ ਅਤੇ ਨਾਲ ਕਹਿੰਦੇ ਸਾਡੇ ਵੀਰ ਸ਼ਨੀ ਕੁਹਾੜ ਦਾ ਜਿਹੜਾ ਹੈ ਗੋਲਡ ਮੈਡਲਾਂ ਦੇ ਨਾਲ, ਹੈਰੀ ਮੰਡੇਰ ਅਮੈਰੀਕਨ ਸਿਸਟਮ ਅਤੇ ਨਾਲ ਹਰਮਨ ਕਾਲੜਾ, ਇਹਨਾਂ ਭਰਾਵਾਂ ਵੱਲੋਂ ਸੁਰਜੀਤ ਸਿੰਘ ਜਿਹੜਾ ਜਲੇਬੀਆਂ ਅਤੇ ਪਕੌੜਿਆਂ ਦਾ ਲੰਗਰ ਹੈ, ਸਾਡੇ ਹੈਰੀ ਮੰਡੇਰ ਅਤੇ ਹਰਮਨ ਕਾਲੜਾ ਵੀਰ ਇਹਨਾਂ ਦੀ ਤਰਫੋਂ ਜਿਹੜਾ ਪਕੌੜਿਆਂ ਅਤੇ ਜਲੇਬੀਆਂ ਦਾ ਲੰਗਰ ਚੱਲ ਰਿਹਾ ਹੈ। ਉੱਥੇ ਹੀ ਸਾਡੇ ਸਮੋਸਾ ਸਵੀਟ ਐਂਡ ਫੈਕਟਰੀ ਵੱਲੋਂ ਜਿਹੜਾ ਪਿੱਛੇ ਲੰਗਰ ਤੁਸੀਂ ਦੇਖ ਰਹੇ ਹੋ, ਇਹਨਾਂ ਭਰਾਵਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਹੈ। ਦੋਨੋਂ ਟੀਮਾਂ ਦੇ ਦਰਮਿਆਨ ਮੁਕਾਬਲਾ ਕਹਿੰਦੇ ਵੀ ਐਨ ਸਿਰੇ ਦਾ ਖੇਡਿਆ ਜਾ ਰਿਹਾ ਹੈ। ਲੈ ਪੂਰੇ ਤਿਆਰ ਨੇ ਖਿਡਾਰੀ ਐਨ ਦੋਨੇ
ਮੇਰੀ ਬੇਨਤੀ ਜਲਦੀ ਦੇ ਨਾਲ ਜਿਹੜਾ ਮੁਕਾਬਲਾ ਸ਼ੁਰੂ ਹੋਵੇਗਾ। ਉਧਰ ਰਾਜਵਿੰਦਰ ਕੂਨਰ, ਨਵਜੋਤ ਥਿੰਦ, ਪੰਮਾ ਸੋਹਲ, ਹਰਜਿੰਦਰ ਸੰਘੇੜਿਓਣੀ ਕਹਿੰਦੇ ਉਹ ਵੀ ਪੁੱਜ ਗਏ ਨੇ। ਅਗਲੇ ਮੈਚ ਦੇ ਵਿੱਚ ਗੱਲ ਹੋਵੇਗੀ ਯੂਨਾਈਟਡ ਬ੍ਰਹਮਟਨ ਦੀ, ਲਓ ਗੱਲਾਂ ਵੱਖਰੀਆਂ ਹੋਣਗੀਆਂ। ਜਿੰਨੇ ਵੀ ਦਰਸ਼ਕ ਪੁੱਜੇ ਸਾਰੇ ਦਰਸ਼ਕ ਵੀਰਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਹੈ। ਜਾਣਕਾਰੀ ਦੇ ਦੱਸੀਏ ਕਿ ਨੈਕਸਟ ਵੀਕਐਂਡ ਸੈਚਰਡੇ ਹੋਵੇਗੀ ਵਿਣਸਰ ਦੇ ਕਬੱਡੀ ਕੱਪ ਦੀ, ਔਰ 21 ਤਰੀਕ ਜਿਹੜੀ ਇਸ ਖੇਡ ਮੈਦਾਨ ਦੇ ਵਿੱਚ ਕਬੱਡੀਆਂ ਪੈਣਗੀਆਂ, ਮੈਟਰੋ ਪੰਜਾਬੀ ਦਾ ਟੂਰਨਾਮੈਂਟ ਹੋਵੇਗਾ ਨੈਕਸਟ ਸੰਡੇ, ਯਾਨੀ ਕਿ ਅੱਜ ਤੋਂ ਬਾਅਦ ਨੈਕਸਟ ਸੰਡੇ ਨੂੰ ਜਿਹੜਾ ਇਸ ਗਰਾਊਂਡ ਦੇ ਵਿੱਚ ਮੁਕਾਬਲਾ ਹੋਵੇਗਾ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦੇ ਬੈਨਰ ਹੇਠ। ਔਰ 20 ਤਰੀਕ ਹੋਵੇਗੀ ਵਿੰਡਸਰ ਦੇ, ਆਈ ਥਿੰਕ 19 ਤਰੀਕ ਹੋਵੇਗੀ ਵਿੰਡਸਰ ਦੇ ਕਬੱਡੀ ਕੱਪ ਦੀ ਸੈਚਰਡੇ ਆਉਣ ਵਾਲੇ, ਔਰ ਫਿਰ ਯੂਨਾਈਟਡ ਬ੍ਰਹਮਟਨ ਦਾ ਕਬੱਡੀ ਕੱਪ ਹੋਵੇਗਾ, ਔਰ ਉਸ ਤੋਂ ਬਾਅਦ 3 ਅਗਸਤ ਕਹਿੰਦੇ ਵੀ ਕੈਨੇਡਾ ਕਬੱਡੀ ਕੱਪ ਦੀ ਯੰਗ ਕਬੱਡੀ ਕਲੱਬ ਵੱਲੋਂ ਆਪ ਸਭ ਨੂੰ ਪਿਆਰ ਭਰੇ ਸੱਦੇ ਹੈ ਜੀ। ਨਾਲ ਦੀ ਨਾਲ ਅਸੀਂ ਸਾਡੇ ਬਲਵਿੰਦਰ ਸਿੰਘ ਜੀ ਮੰਡ ਯੂਕੇ, ਸੁਰਜੀਤ ਸਿੰਘ ਜੀ ਯੂਕੇ, ਬਲਦੀਪ ਸਿੰਘ ਜੀ ਯੂਕੇ, ਪਰਮਜੀਤ ਰੰਧਾਵਾ ਯੂਕੇ, ਜਗਰੂਪ ਨਿੱਜਰ, ਅਮੋਲਕ ਬਲ, ਗੁਰਨੇਕ ਗੋਸਲ, ਜਸਵੀਰ ਸੈਣੀ, ਬਹਾਦਰ ਕਲੇਰ, ਕਰਨੈਲ ਮੰਡ, ਔਰ ਸੈਮ ਸਿੱਧੂ ਜੀ ਸਾਡੇ ਪੈਰਾਲੀਗਲ ਸਰਵਿਸ ਜਿਹਨਾਂ ਵੱਲੋਂ ਪਾਣੀ ਦੀ ਸੇਵਾ ਹੈ, ਸਟਾਰ ਗੇਟ ਲੋਜਿਸਟਿਕ ਦੇ ਲਾਡਾ ਸੋਤਾ ਜੀ, ਐਸ ਸੀ ਟਰਾਂਸਪੋਰਟ ਦਾ 5-star ਇੰਸ਼ੋਰੈਂਸ ਦਾ, ਰੋਇਲ ਸਟਾਰ ਦੇ ਲਿਮਿਟਡ ਵਾਲਿਆਂ ਦਾ, ਹੋਮ ਲਾਈਫ ਦਾ, ਸਿਲਵਰ ਸਿਟੀ ਦਾ, ਕਿੰਗਡਮ ਟੀਮ ਦਾ, ਐਵਰੈਸਟ ਟਰਾਂਸਪੋਰਟ ਇੰਕ ਦਾ, ਕਾਮਾ ਸਪਲੀਮੈਂਟ ਡੌਲੇ ਦਾ, ਰੌਲਾ ਜੇ ਵੀ ਐਕਸਪ੍ਰੈਸ ਦੇ ਬਿੱਲਾ ਰੰਧਾਵਾ ਅਤੇ ਸਰਦਾਰ ਸੇਵਾ ਸਿੰਘ ਰੰਧਾਵਾ, ਨਿਊ ਬੈਸਟ ਟਰੱਕ ਰਿਪੇਅਰ ਦੇ ਸੁਰਜੀਤ ਅਤੇ ਬਲਕਾਰ ਦਾ, ਪਾਪੂਲਰ ਟਾਇਰ ਦੇ ਕਰਮਜੀਤ ਸੁਨਰ ਅਤੇ ਬਲਵੰਤ ਸੰਧੂ ਦਾ, ਟਰਾਂਟੋ ਟਰੱਕ ਟਾਇਰ ਸੈਂਟਰ ਦੇ ਦਲਜੀਤ ਸੋਤਾ ਜੀ, ਅਟਲਾਂਟਿਕ ਦੇ ਕਿਚਨ ਐਂਡ ਬਾਥ ਦਾ, ਸਮੋਸਾ ਸਵੀਟਸ ਫੈਕਟਰੀ ਦੀ ਸੰਧੂ ਭਰਾਵਾਂ ਦਾ, ਆਪਣਾ ਟੇਸਟ ਦਾ, ਜੱਪ ਗੋਬਿੰਦ ਦਾ, ਅਲਫਾ ਬਨ ਦਾ, ਗੁਰਮੇਲ ਗੀਲਾ ਪੱਤਰ ਸਾਡਾ ਵੀਰ, ਆਰ ਬੀ ਟਰੱਕ ਸੈਂਟਰ, ਮਨਪ੍ਰੀਤ ਪਰਹਾਰ ਅਤੇ ਨਾਲ ਦੀ ਨਾਲ ਸਾਡੇ ਵੀਰ ਜਿੱਥੇ ਕਹਿੰਦੇ ਬਹੁਤ ਵੱਡਾ ਯੋਗਦਾਨ ਅੱਜ ਦੇ ਇਸ ਕੱਪ ਲਈ, ਸਰਦਾਰ ਜਸਵਿੰਦਰ ਸਿੰਘ ਜੀ ਢੀਂਡਸਾ ਅਤੇ ਬੀ ਵੀ ਡੀ ਪੈਟਰੋਲੀਅਮ ਦੇ ਬਿਕਰਮ ਢਿੱਲੋਂ। ਉੱਧਰ ਪ੍ਰਗਟ ਬਰਾੜ ਸਾਡਾ ਵੀਰ ਵਿਸ਼ੇਸ਼ ਤੌਰ 'ਤੇ ਪੁੱਜੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਲਓ ਖੇਡ ਮੈਦਾਨ ਦੇ ਵਿੱਚ ਮੁਕਾਬਲਾ ਫਿਰ ਤੋਂ ਸ਼ੁਰੂ ਹੈ। ਇਸ ਸਮੇਂ ਹੁਣ ਵੇਖਣਾ ਵੀ ਨੌਜਵਾਨ ਲੈ ਵੀ ਸੁੱਖਿਆ ਰੰਧਾਵਿਆ, ਹੁਣ ਵੇਖ ਲਾ ਵੀ ਤੈਂ ਵੀ ਕਬੱਡੀ ਖੇਡੀ ਹੈ। ਆਓ ਸਾਹਮਣੇ ਹੁਣ ਵੇਖਦਾ ਵੀ ਡੀ ਟੀ ਓ ਕਬੱਡੀ ਦਾ ਮੈਦਾਨ ਦੇ ਵਿੱਚ, ਪਰ ਇਹਨੂੰ ਵੀ ਕਬੱਡੀ ਦਾ ਗੱਗੂ ਗਿੱਲ ਕਹਿੰਦੇ ਹੈ। ਇਹ ਕਹਿੰਦੇ ਵੀ ਛੋਟੇ ਸਮਾਨੇ ਵਾਲਾ ਬੰਨੀ ਆਪਣੀ ਟੀਮ ਦੇ ਹਿੱਸੇ ਕੰਕ ਦਾ ਵਾਧਾ ਕਰ ਚੱਲਿਆ। ਸ਼ੰਕਰ ਸਿੰਘ ਸੰਧਮਾ ਵਾਲਾ, ਲਓ ਵੇਖੋ ਸਾਹਮਣੇ ਇੱਕ ਹੋਇਆ ਸਰਦਾਰ ਜਗੀਰ ਸਿੰਘ ਖਾਨੋਵਾਲੀਏ ਦਾ ਪੁੱਤ ਮਨਜੀਤ ਕੋਤਰਾ ਜੀ। ਆਓ ਪਿੱਛੇ ਮੁੜ ਕੇ ਵੇਖੋ ਵੀ ਖੇਡ ਮੈਦਾਨ ਦੇ ਵਿੱਚ ਹੁਣ ਮੈਨੂੰ ਲੱਗਦਾ ਇਸ ਸਮੇਂ ਕੌਣ ਜਾਫੀ ਵੀ ਜਿਹਨੇ ਲੱਗਾ ਹੋਇਆ ਜੱਫਾ, ਹੁੰਦੇ ਨੇ ਹੰਦੇ ਦੂਰ, ਚੂੜ ਚੱਕੀਆ ਸਵਰਨਾ ਵੈਲੀ ਵੇਖਦਾ, ਫੜਿਆ ਹੋਇਆ ਗਿੱਟਾ ਕਿ ਇੱਕ ਵਾਰੀ ਜੇ ਫੜ ਲਿਆ ਗਿੱਟਾ ਫੇਰ ਨਾ ਛੱਡਾਂਗੇ। ਇਹ ਸੀਚੇ ਵਾਲੀ ਆ ਪਿੰਦੂ ਹੈ, ਪਰ ਸਾਹਮਣੇ ਪੁਆਇੰਟ ਇਸ ਸਵੇ ਰੇਡਰ ਦੇ ਹਿੱਸੇ, ਟਰਾਂਟੋ ਪੰਜਾਬੀ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਪਰਮਜੀਤ ਪੁਰੇ ਦਾ ਬਾਗੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲੱਗੇ ਨੂੰ ਵਾਧਾ ਹੋਇਆ। ਮਾਨਕੀ ਦਾ ਗੋਪੀ ਤਿਆਰ ਹੈ, ਲਓ ਗੋਪੀ ਮਾਨਕੀ ਵਾਲਾ ਉੱਠ ਇਸ ਸਮੇਂ, ਵਾਹ ਵਾਹ ਨਹੀਂ ਰੀਸਾਂ, ਦੋਹੀ ਦਲੀ ਮੁਕਾਬਲਾ ਰਣ ਗੱਜਣ ਸੂਰੇ। ਆਓ ਪਰਮਜੀਤ ਪੁਰੇ ਵਾਲਾ ਇਸ ਸਮੇ ਪੁਆਇੰਟ ਆਪਣੀ ਟੀਮ ਦੇ ਸਿਰੇ। ਸਰਜੀਤ ਸਿਆ ਵੇਖ ਕੌਣ ਆ ਗਿਆ, ਲਓ ਰਾਜੂ ਕਹਿੰਦੇ ਭੜੀ ਦੇ ਕੋਟੜੇ ਵਾਲਾ ਅਗਲੀ ਰੇਡ ਪਾਉਣੀ ਮੈਦਾਨ ਦੇ ਵਿੱਚ ਫਿਰ ਤਿਆਰ ਹੈ। ਉੱਧਰ ਸੀਚੇ ਵਾਲੇ ਭਰਾਵਾਂ ਦੀ ਜੋੜੀ ਹੈ, ਜਲਾਲ ਪ੍ਰਿਆ ਪਾਲਾ ਤਿਆਰ ਹੈ,
ਆਹ ਨਾਲ ਨੌਜਵਾਨ ਸਰਨਾ ਡੱਗੂ ਰਮਾਣੇ ਵਾਲਾ ਚਾਰ ਜਾਫੀ ਸਿਰੇ ਦੇ ਹੈ। ਆਹ ਰਾਜੂ ਦਾ ਬੋਲਿਆ ਹੋਇਆ ਧਾਵਾ ਜਲਾਲਪ੍ਰੀਏ ਪਾਲੇ ਦੇ ਨਾਲ ਟੱਕਰ ਸਿਰੇ ਦੀ ਪਈ ਹੋਈ ਹੈ, ਵੱਜ ਗਈ ਕੈਂਚੀ। ਆਹ ਨੌਜਵਾਨ ਕਹਿੰਦੇ ਉਖੜਦੇ ਪੈਰਾਂ ਦੇ ਵਿੱਚੋਂ, ਇਹ ਹੈ ਨੌਜਵਾਨ ਕੋਟਲੇ ਭੜੀ ਦੇ ਜੀਵਨ ਗਿੱਲ ਦਾ ਪੁੱਤਰ ਸੁਰਜੀਤ ਸਿੰਘ ਦਾ ਪੋਤਰਾ, ਇੱਕ ਤਕੜਾ ਪਿੰਡ ਜੁੜ ਗਿਆ। ਅਗਲੀ ਰੇਡ ਪਾਉਣ ਲਈ ਨੌਜਵਾਨ ਯਾਰ ਉਹ ਚਾਵੇਜ਼ ਮੈਦਾਨ ਦੇ ਵਿੱਚ ਤਿਆਰ ਹੈ। ਚਾਰ ਜਾਫੀ ਸਾਹਮਣੇ ਜਟਾਣਿਆਂ ਵਾਲਾ ਕੁਲਵੀਰਾ ਹੈ। ਆਹ ਵੇਖਦੇ ਵੀ ਨੌਜਵਾਨ ਜਟਾਣਿਆਂ ਵਾਲੇ ਕੁਲਵੀਰੀ ਦੇ ਨਾਲ ਮੁਕਾਬਲਾ ਕਰਕੇ ਭੱਜਿਆ ਜਾਂਦਾ ਹੈ ਕਿ ਸੌਖੀ ਨਹੀਂ ਇੱਥੇ ਬੱਲੇ ਬੱਲੇ ਖੱਟਣੀ, ਸੱਪਾਂ ਦੀ ਸਿਰੇ ਤੋਂ ਪੈਂਦੀ ਮਣੀ ਚੁੱਕਣੀ, ਟੀਸੀ ਵਾਲਾ ਬੇਰ ਇੱਥੇ ਪੈਂਦਾ ਤੋੜਨਾ, ਇੱਕੀਆਂ ਨੂੰ ਕੱਤੀ ਨਾਲ ਪੈਂਦਾ ਮੋੜਨਾ, ਖੋਣਾ ਪੈਂਦਾ ਸ਼ਿਕਾਰ ਸ਼ੇਰ ਦੇ ਜਵਾੜੇ ਚੋਂ, ਤਾਂ ਜਾ ਕੇ ਬਿਣਗ ਮਿਲੇ ਸ਼ਾਬਾਸ਼ੇ ਅਖਾੜੇ ਚੋਂ, ਤਾਂ ਜਾ ਕੇ ਬਿਣਗ ਸ਼ਾਬਾਸ਼ੇ ਮਿਲੇ ਅਖਾੜੇ ਚੋਂ। ਆਹ ਗੁਰਮਾਂ ਵਾਲਾ ਬਿੱਲਾ ਹੈ, ਬਾਹ ਚੋਟੀ ਦਾ ਧਾਵੀ ਹੈ, ਚੋਟੀ ਦਾ ਰੇਡਰ ਹੈ, ਲੈ ਵੀ ਹੈਰੀ। ਔਰ ਰਵੀ ਕਹਿੰਦੇ ਦਿਓਰੇ ਵਾਲਾ ਮੁੰਡਾ ਹਰਿਆਣੇ ਵਾਲਾ ਰੇਡ ਪਾਉਣ ਲਈ ਤਿਆਰ ਹੈ। ਜਦ ਪਟਿਆਲੇ ਤੋਂ ਜਾਈਏ ਨਾ ਕੈਥਲ ਨੂੰ ਤਾਂ ਰਾਸਤੇ ਦੇ ਵਿੱਚ ਬਲਵੇੜਾ ਦਿਓਰਾ ਕਿਉੜਕ ਤਿੰਨ ਪਿੰਡ ਆਉਂਦੇ ਨੇ ਕਿ ਜਿੱਥੋਂ ਦੀ ਕਬੱਡੀ ਬੜੀ ਮਸ਼ਹੂਰ ਆ। ਉੱਥੋਂ ਦਾ ਇਹ ਨੌਜਵਾਨ ਆਪਣੀ ਟੀਮ ਦੇ ਹਿੱਸੇ ਕੰਕ ਦਾ ਵਾਧਾ ਕਰਦਾ ਹੋਇਆ, ਰਾਏਕੋਟ ਦੀ ਧਰਤੀ ਹੈ, ਕਹਿੰਦੇ ਵੀ ਬੁਰਜ ਹਰੀ ਸਿੰਘ ਪਿੰਡ ਹੈ, ਲਹਿੰਦੇ ਪੰਜਾਬ ਦੇ ਬਾਬਰ ਗੁੱਜਰ ਦਾ ਪਿਛਲਾ ਪਿੰਡ ਵੀ ਬੁਰਜ ਹਰੀ ਸਿੰਘ ਹੈ। ਲਾ ਪਰ ਦੇਖੋ ਸਾਹਮਣੇ ਇਸ ਸਮੇਂ ਨੌਜਵਾਨ ਖੇਡ ਮੈਦਾਨ ਦੇ ਵਿੱਚ ਸੀਚੇ ਵਾਲੀ ਆ, ਆਓ ਪਰ ਪੁਆਇੰਟ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਟਰਾਂਟੋ ਪੰਜਾਬੀ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ, ਸਮਾਣੇ ਵਾਲਾ ਬੰਨੀ ਖੇਡ ਮੈਦਾਨ 'ਚ ਕਬੱਡੀ ਪਾਉਣ ਦੇ ਲੱਗੇ ਨੂੰ ਵਾਧਾ ਹੋਇਆ। ਜਟਾਣੇ ਦਾ ਕਲਵੀਰਾ ਕਹਿੰਦੇ ਵੀ ਜਿਸ ਏਰੀਏ ਨੇ ਨਹਿਲੇ ਡੱਬ ਵਾਲੀ ਵਰਗੇ, ਮਾਨੇ ਖਿਓ ਵਾਲੀ ਵਰਗੇ, ਨਿਫਟੀ ਡੱਬ ਵਾਲੀ ਵਰਗੇ ਖਿਡਾਰੀ ਪੈਦਾ ਕੀਤੇ ਹੈ। ਲਓ ਵੇਖੋ ਸਾਹਮਣੇ ਇਸ ਸਮੇਂ ਫੜਿਆ ਹੋਇਆ ਗੁੱਟ, ਲੈ ਵੀ ਹਰਮਨ ਤੇ ਹੈਰੀ, ਹੁਣ ਵੇਖ ਇਸ ਸਮੇਂ ਗੋਲਾ ਸੰਧਵਾਂ ਦਾ। ਪਰ ਪੁਆਇੰਟ ਤਰਲੋਚਨ ਸਿੰਘ ਜੀ ਮੰਡ ਸਾਹਿਬ ਇੰਦਰਜੀਤ ਕਹਿੰਦੇ ਵੀ ਮੈਚ ਪੂਰਾ ਸਿਰੇ ਦਾ ਖੇਡਿਆ ਜਾ ਰਿਹਾ ਦੋਨੇ ਟੀਮਾਂ ਦੇ ਦਰਮਿਆਨ। ਐਚ ਕੇ ਯੂਨਾਈਟਡ ਦਾ ਕੈਂਪ ਲੋਜਿਸਟਿਕ ਦਾ ਵੱਡਾ ਯੋਗਦਾਨ ਮੇਰੇ ਵੀਰੋ ਕੀਪੇ ਟਾਂਟੇ ਸੰਦੀਪ ਜੰਟੀ ਹੋਰਾਂ ਦਾ ਅੱਜ ਦੇ ਟੂਰਨਾਮੈਂਟ ਦੇ ਲਈ, ਸੁੱਖੇ ਰੰਧਾਵੇ ਹੋਰਾਂ ਦਾ, ਬੂਟੇ ਚਾਲੋਂ ਦਾ, ਲੈ ਵੀ ਸੁਰਜੀਤ ਸਿਆ ਕਰਦੇ ਗੱਲ। ਔਰ ਰਾਜੂ ਕਹਿੰਦੇ ਭੜੀ ਦੇ ਕੋਟਲੇ ਵਾਲਾ ਡਬਲ ਟੱਚ ਦੇ ਨਾਲ ਇੱਕ ਹੋਰ ਜਿਹੜਾ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਜਸਵੀਰ ਕੁਲਾਰ ਸ਼ਾਹ ਟਰਾਂਸਪੋਰਟ ਅਲਾਇੰਸ ਟਰੱਕਿੰਗ ਅਮਨਤੂਰ ਅਟਲਾਂਟਿਕ ਰੇਡੀਏਟਰ ਦੇ ਸਾਡੇ ਨਵ ਵਧੇਰ ਵੱਲੋਂ ਕਹਿੰਦੇ ਪਹਿਲਾ ਪ੍ਰਾਈਜ਼ ਸਪੋਂਸਰ ਕੀਤਾ ਗਿਆ ਹੈ। ਆਹ ਇਹ ਨੌਜਵਾਨ ਬਾਗੀ ਪਰਮਜੀਤ ਬਰੀਆ ਜਿਸ ਖਿਡਾਰੀ ਨੇ ਧਾਵਾ ਬੋਲਿਆ ਹੋਇਆ। ਔਰ ਚਾਰ ਨੌਜਵਾਨ ਟਰਾਂਟੋ ਪੰਜਾਬੀ ਦੇ ਸਾਡੇ ਹੈਰੀ ਮੰਡੇਰ ਉਹਨਾਂ ਦੇ, ਹਰਮਨ ਕਾਲੜੇ ਉਹਨਾਂ ਦੀ ਟੀਮ ਹੈ। ਆਹ ਵੇਖਦੇ ਵੀ ਨੌਜਵਾਨ ਜੱਗਾ ਇਸ ਵੀ ਟਰਾਈ ਕੀਤੀ ਹੈ, ਪਰ ਨੌਜਵਾਨ ਵੇਖਦੇ ਵੀ ਪਰਮਜੀਤ ਬਰੀਆ ਬਾਗੀ ਇੱਕ ਤਕੜਾ ਪੈਂਟ ਜੋੜਨ ਦੇ ਵਿੱਚ ਫਿਰ ਤੋਂ ਕਾਮਯਾਬ ਹੋ ਗਿਆ। ਆਹ ਇਹ ਨੌਜਵਾਨ ਸ਼ੰਕਰ ਸੰਧਵਾਂ ਵਾਲਾ ਅਗਲੀ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ। ਦੁਨੀਆਂ ਦੇ ਵਿੱਚ ਚਰਚੇ ਹੈ ਕਿ ਸਾਡੇ ਚਰਚੇ ਹੁੰਦੇ ਰਹਿਣੇ ਹੈ ਤੇ ਕਿਸੇ ਨਹੀਂ ਮੁੱਕਣੇ, ਜਿਹੜੇ ਜੱਟ ਨੇ ਰਿਕਾਰਡ ਬਣਾਤੇ ਉਹ ਨਹੀਂ ਕਿਸੇ ਤੋਂ ਟੁੱਟਣੇ, ਜਿਹੜੇ ਸ਼ੰਕਰ ਦੇ ਰਿਕਾਰਡ ਹੈ ਉਹ ਵੱਖਰੇ ਹੈ। ਪਰ ਵੇਖਦੇ ਵੀ ਸ਼ਰਨਾ ਡੱਗੂ ਰਮਾਣੇ ਵਾਲਾ ਆਹ ਇੱਕ ਜ਼ੋਰ ਦੇ ਨਾਲ ਤਕੜਾ ਜਫਾ ਲਾ ਗਿਆ, ਬਾਈ ਤਾੜੀਆਂ ਮਾਰਦੇ ਮੁੰਡੇ ਲਈ। ਆਹ ਇਹ ਨੌਜਵਾਨ ਸ਼ਰਨਾ ਡੱਗੂ ਰਮਾਣੇ ਵਾਲਾ ਸਿਰੇ ਦਾ ਜਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਜੈਰੋ ਚਾਵੇਜ਼ ਅਗਲੀ ਰੇਡ ਪਾਉਂਦੀ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਚਾਰ ਜਾਫੀ ਤਿਆਰ ਹੈ ਕਿ ਜਾਫੀ ਚਾਰ ਤੇ ਰੇਡਰ ਇੱਕ, ਕਿਹੜਾ ਜਾਂਦਾ ਬਾਜੀ ਜਿੱਤ। ਔਰ ਰਾਜੇ ਖੇਲੇ ਕਰਦੀ ਫਿੱਟ ਤੋਂ ਲਿਖ ਕੇ ਨਾਮ ਖਿਡਾਰੀ ਦਾ, ਕਿ ਗਹਿਣਾ ਬਣ ਜੂ ਮਿੱਤਰਾ ਤੇਰੀ ਜ਼ਿੰਦਗੀ ਸਾਰੀ ਦਾ, ਪੰਜਾਬੀਆਂ ਦਾ ਸੁਲੱਖਣ ਸਿਉ ਹੈ। ਆਓ ਸੁਲੱਖਣ ਸਿਉ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਆ ਗਿਆ ਸਾਹਮਣੇ ਗੁਰਮਾਂ ਵਾਲਾ ਬਿੱਲਾ ਤੇ ਦੂਸਰੇ ਪਾਸੇ ਕੌਣ ਹੈ ਕਿ ਜਲਾਲਪੁਰੀ ਆ ਮੇਰੇ ਮਿੱਤਰੋ। ਲਓ ਸਾਹਮਣੇ ਪੁਆਇੰਟ ਇਸ ਵੇ ਟਰਾਂਟੋ ਪੰਜਾਬੀ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ, ਹਰਿਆਣੇ ਵਾਲਾ ਦਿਓਰੇ ਵਾਲਾ ਕਹਿੰਦੇ ਦੋ ਵੀਰ ਕਬੱਡੀ ਖੇਡਦੇ ਹੈ। ਔਰ ਜਿੱਥੋਂ ਦੇ ਜੈਕ ਕਰਨ ਵਰਗੇ ਪੁਰਾਣੇ ਖਿਡਾਰੀ ਬੜੇ ਹੋਏ ਮੇਰੇ ਮਿੱਤਰੋ। ਲਓ ਵੇਖੋ ਕਬੱਡੀ ਪਾਉਂਦਾ ਹੋਇਆ
ਕਬੱਡੀ ਦੇ ਡੀਟੀਓ ਨਾਲ ਮੁਕਾਬਲਾ ਪਰ ਪੁਆਇੰਟ ਵੇਖਦੇ ਵੀ ਸਵੇ ਫਿਰ ਗਭਰੂ ਦੇ ਹਿੱਸੇ ਵਿੱਚ ਜੁੜਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਹੁਣ ਦੇਖਦਾ ਵੀ ਗੋਰਾ ਸਰਹਾਲੀ ਮੰਡ ਵਾਲਾ ਇਸ ਵੇ ਫਿਰ ਅੱਗੇ ਨੂੰ ਵਾਧਾ ਹੋਇਆ ਚਾਰ ਜਾਫੀ ਓਕੇ ਜੀ ਦੀ ਟੀਮ ਦੇ ਉਧਰ ਕਹਿੰਦੇ ਸ਼ੇਰਾ ਵੀ ਵੇਖਦਾ ਲਾਡਾ ਸੋਤਾ ਜੀ ਹੁਣ ਵੇਖਦਾ ਵੀ ਤੁਹਾਡੀ ਟੀਮ ਦਾ ਪਰ ਪੁਆਇੰਟ ਇਸ ਵੇ ਟਰਾਂਟੋ ਪੰਜਾਬੀ ਦੇ ਹਿੱਸੇ ਵਿੱਚ ਜੁੜ ਚੱਲਿਆ ਲੈ ਵੀ ਸੁਰਜੀਤ ਸਿੰਘ ਤੇਰੇ ਏਰੀਏ ਦਾ ਖਿਡਾਰੀ ਹੈ ਕਰਦੇ ਗੱਲ ਇਸ ਨੌਜਵਾਨ ਦੀ ਇੰਦਰਜੀਤ ਬੰਨੀ ਨੌਜਵਾਨ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ ਇਹਦਾ ਮਾਮਾ ਕਹਿੰਦੇ ਸਾਬਾ ਧਨੌਰੀ ਵਾਲਾ ਵੀ ਆਪਣੇ ਸਮੇਂ ਦਾ ਮਸ਼ਹੂਰ ਰੇਡਰ ਹੋਇਆ ਹੈ ਦੁਨੀਆਂ ਦੇ ਵਿੱਚ ਚਰਚੇ ਹੋਏ ਹੈ ਇਹ ਨੌਜਵਾਨ ਕਹਿੰਦੇ ਦੋਨੋਂ ਇੱਕੋ ਏਰੀ ਦੀ ਹੈ ਮਰਿੰਡੇ ਇਲਾਕੇ ਦਾ ਇੰਦਰਜੀਤ ਬੰਨਾ ਬੰਨੀ ਨੌਜਵਾਨ ਬਹੁਤ ਤਕੜਾ ਪੈਣ ਜੁੜ ਗਿਆ ਹੈ ਆਹ ਇਹ ਨੌਜਵਾਨ ਗੁਰਪ੍ਰੀਤ ਬੁਰਜ ਹਰੀ ਸਿੰਘ ਦਾ ਮੋਟਿਆਂ ਪੱਟਾਂ ਤੇ ਥਾਪੀਆਂ ਮਾਰਦਾ ਬੁੱਕਦਾ ਵਧਿਆ ਹੋਇਆ ਮੈਦਾਨ ਦੇ ਵਿੱਚ ਕਿ ਲੋਹੇ ਵਰਗੇ ਪੱਟਾਂ ਉੱਤੇ ਮਾਰਨ ਪੋਲੀ ਥਾਪੀ ਇੱਕ ਪਾਸੇ ਖੜੇ ਨੇ ਰੇਡਰ ਆਹ ਦੂਜੇ ਪਾਸੇ ਜਾਫੀ ਪਤਾ ਲੱਗ ਜੂ ਵਿੱਚ ਮੈਦਾਨੇ ਪੇਚੇ ਪੈ ਗਏ ਨਾਲ ਬਗਾਨੇ ਕਿ ਯਾਰ ਖੁਰਾਕਾਂ ਖਾਧੀਆਂ ਦੇ ਆਹ ਕੌਡੀ ਕੌਡੀ ਕਰਦੇ ਫਿਰਦੇ ਲੋਕੋ ਪੁੱਤ ਪੰਜਾਬੀਆਂ ਦੇ ਆਹ ਇਹ ਨੌਜਵਾਨ ਬਾਗੀ ਪਰਮਜੀਤ ਪਰੀਆ ਉੱਚੇ ਲੰਮੇ ਕੱਦ ਦਾ ਮਾਲਕ ਹੈ ਮੱਲੀਆਂ ਵਾਲਾ ਮਨੀ ਤਿਆਰ ਹੈ ਆਹ ਨਾਲ ਜੱਗਾ ਏ ਜਟਾਣਿਆਂ ਵਾਲਾ ਕਲਵੀਰਾ ਏ ਨਾਲ ਕਹਿੰਦੇ ਅਰਸ਼ ਚੋਲਾ ਸਾਹਿਬ ਦੀ ਧਰਤੀ ਦਾ ਇਹਨੂੰ ਕਹਿੰਦੇ ਰੋਬਨ ਬਰਾੜ ਨੇ 6911 ਟਰੈਕਟਰ ਜਿਹੜਾ ਉਹ ਵੱਡਾ ਮਾਣ ਸਮਾਨ ਪੰਜਾਬ ਦੇ ਵਿੱਚ ਜਦੋਂ ਚੋਲਾ ਸਾਹਿਬ ਦੀ ਧਰਤੀ ਤੇ ਕੱਪ ਹੋਵੇਗਾ ਗੱਲਾਂ ਹੋਣਗੀਆਂ ਔਰ ਰਾਜੂ ਕਹਿੰਦੇ ਇਸ ਵੇ ਰੇਡ ਪਾਉਣ ਲਈ ਫਿਰ ਤਿਆਰ ਹੈ ਰਾਜੂ ਦਾ ਮਾਮਾ ਵੀ ਕਹਿੰਦੇ ਬਿੱਲੂ ਬੈਨੀਪਾਲ ਆਪਣੇ ਸਮੇਂ ਦਾ ਚੋਟੀ ਦਾ ਖਿਡਾਰੀ ਰਿਹਾ ਹੈ ਚਾਚੇ ਲੱਕੀ ਕੁੰਨਰ ਨੇ ਦੁਨੀਆਂ ਦੇ ਵਿੱਚ ਗੱਲਾਂ ਕਰਵਾਈਆਂ ਹੈ ਪਰਿਵਾਰ ਦੇ ਵਿੱਚ ਕਬੱਡੀ ਦੀ ਫੁੱਟਬਾਲ ਦੀ ਐਨ ਜਿਵੇਂ ਕਹਿੰਦੇ ਫੌਜ ਦੇ ਵਿੱਚ ਬਾਬੇ ਨੇ ਮਿਲਖਾ ਸਿੰਘ ਦੇ ਨਾਲ ਦੌੜਾਂ ਦਾ ਯਤਨ ਕੀਤਾ ਹੈ ਔਰ ਰੇਡ ਪਾਉਣ ਲਈ ਯਾਰੋ ਚਾਵੇਜ਼ ਫਿਰ ਤਿਆਰ ਹੈ ਸੁਲੱਖਣ ਸਿੰਘ ਦੀ ਫਿਰ ਕਬੱਡੀ ਪੈ ਚੁੱਕੀ ਹੈ ਸਾਹਮਣੇ ਚਾਰ ਟਰਾਂਟੋ ਪੰਜਾਬੀ ਦੀ ਅੱਜ ਮੇਜ਼ਬਾਨ ਟੀਮ ਮੇਰੇ ਮਿੱਤਰੋ ਲਾਓ ਪੁਆਇੰਟ ਕਹਿੰਦੇ ਵੀ ਯਾਰੋ ਚਾਵੇਜ਼ ਦੇ ਹਿੱਸੇ ਜੁੜਦਾ ਹੋਇਆ ਬਿੱਲਾ ਫਿਰ ਗੁਰਮਾ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵਾਧਾ ਹੋਇਆ ਜਲਾਲਪੁਰੀਆ ਪਾਲਾ ਤਿਆਰ ਹੈ ਕਿ ਜਲਾਲਪੁਰੀਆ ਪਾਲਾ ਤਾਂ ਮਲਿਆਂ ਦਾ ਝਾਫਾ ਏ ਕਿ ਪੁੱਠੇ ਸਿੱਧੇ ਦਾਲ ਆ ਕੇ ਚਾੜ ਦਾ ਕਟਾਪਾ ਏ ਆਓ ਵੇਖੋ ਸਾਹਮਣੇ ਤਾੜੀਆਂ ਵੱਜ ਗਈਆਂ ਪਰ ਮੈਨੂੰ ਲੱਗਦਾ ਵੀ ਗੁਰਮਾ ਵਾਲਿਆ ਆਓ ਮਾਰ ਦਿਓ ਤਾੜੀਆਂ ਆਓ ਮਾਰ ਦਿਓ ਤਾੜੀਆਂ ਇਹ ਵੀ ਹਰਮਨ ਹੈਰੀ ਮੁੰਡੇਰ ਦੱਸ ਦਿਓ ਵੀ ਇਸ ਨੌਜਵਾਨ ਖਿਡਾਰੀ ਦੀ ਖੇਡ ਕਿਵੇਂ ਲੱਗੀ ਹੈ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ ਹੈਪੀ ਸੰਘੇ ਦਾ ਵੀ ਜ਼ੋਰ ਲੱਗਾ ਹੋਇਆ ਬੂਟੇ ਚਾਲ ਦਾ ਵੀ ਲਾ ਹੁਣ ਵੇਖਦਾ ਉੱਧਰ ਕੀਪੇ ਟਾਂਡੇ ਹੋਣੀ ਤੇ ਸੰਦੀਪ ਜੰਟੀ ਹੋਣੀ ਲਾਓ ਸਾਹਮਣੇ ਪੁਆਇੰਟ ਕਹਿੰਦੇ ਜਾਫੀ ਦੇ ਹਿੱਸੇ ਹੈ ਹੈਰੀ ਵੀਦਰ ਉੱਧਰ ਸਾਜੇ ਸੈਂਚਰੀ 21 ਪੀਪਲਸ ਚੋਇਸ ਹੈਰੀ ਸਿੰਘ ਬੀ ਐਂਡ ਵੀ ਆਟੋ ਸਰਵਿਸ ਲਖਵੀਰ ਸਿੰਘ ਕੁਲਦੀਪ ਸਵੈਚ ਨਵਾਂ ਸ਼ਹਿਰ ਸਪੋਰਟਸ ਕਲੱਬ ਜੋਗਾ ਕੰਗ ਨਾਲ ਹਰਤੀਰਥ ਬੈਂਸ ਲੰਬੜਦਾਰ ਜਸਵੀਰ ਪਾਵਲਾ ਗਗਨਦੀਪ ਮਨਮੋਹਨ ਉਹਨਾਂ ਦਾ ਵਿਜਿੰਦਰ ਸੰਧੇ ਦਾ ਲੰਬੜ ਦਾ ਤੇ ਜੋਗੇ ਕੰਗ ਦਾ ਤੇ ਨਾਲ ਲੰਬੜ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅੱਜ ਦੇ ਇਸ ਕੱਪ ਲਈ ਵੱਡੀ ਸਪੋਰਟ ਹੈ ਆਹ ਗੋਰਾ ਸਰਾਲੀ ਮੰਡ ਵਾਲਾ ਪਰ ਵੇਖਦੇ ਵੀ ਸੀਚੀ ਵਾਲੀਆ ਬੈਗਰੂ ਤਕੜਾ ਜਫਾ ਲਾ ਗਿਆ ਲਾਡੇ ਸੋਤੇ ਦੀ ਸ਼ੇਰੇ ਮੰਡੇਰ ਦੀ ਤੇ ਸੁੱਖੇ ਮੰਡੇਰ ਦੀ ਮਨਪ੍ਰੀਤ ਢੇਸੀ ਦੀ ਗੁਰਪ੍ਰੀਤ ਢੇਸੀ ਉਹਨਾਂ ਦੀ ਉਹਨਾਂ ਦੇ ਸਾਰੇ ਸਾਥੀਆਂ ਦਾ ਤੇ ਨਾਲ ਦੀ ਨਾਲ ਸਾਡੇ ਨਿਊ ਬੈਰ ਦੇ ਸੁਰਜੀਤ ਦਾ ਅੱਬਲ ਟੈਕਨੋਲੋਜੀ ਦੇ ਦਾਰੇ ਨਾਗਰੇ ਦਾ ਕਹਿੰਦੇ ਇਸ ਟੀਮ ਦੇ ਲਈ ਤੇ ਨਾਲ ਸਾਡੇ ਥਿਆੜਾ ਸੁਪਰ ਮਾਰਕੀਟ ਦੇ ਬਿੱਲੇ ਥਿਆੜੇ ਉਹਨਾਂ ਦਾ ਟਾਪ ਆਟੋ ਐਂਡ 24/7 ਦੇ ਗੁਰਦੇਵ ਥਿੰਦ ਦਾ ਬਿਗ ਰਿਗ ਦਾ ਆਰਮੋਰ ਇੰਸ਼ੋਰੈਂਸ ਦਾ ਐਨ ਡਬਲਿਊ ਸੀ ਦਾ ਤੇ ਡਰੀਮ ਬਿਗ ਦੇ ਸਾਡੇ ਵੀਰ ਮਨੂ ਸਰਾਏ ਉਹਨਾਂ ਦਾ ਪਿੰਦੇ ਤੂਰ ਦਾ ਤੇ ਮੋਹਨ ਢੇਸੀ ਉਹਨਾਂ ਦਾ ਤੀਰਥ ਦਿਓਲ ਦਾ ਤਲਵਿੰਦਰ ਥਿਆੜਾ ਤੇ ਭਾਈ ਗਾਖਲ ਕੁਲਦੀਪ ਮਨਜੀਤ ਸਾਹਬਾ ਸੋਤਾ ਅਲਤਾਫ ਅਮਰਜੀਤ ਥਿਆੜਾ ਕਰਮਵੀਰ ਢੇਸੀ ਜਗਦੀਪ ਢੇਸੀ ਫਤਿਹ ਮੰਡੇਰ ਤੇ ਕਰਨਵੀਰ ਮੰਡੇਰ
ਤੇ ਬੀਸੀ ਤੋਂ ਕਹਿੰਦੇ ਮੇਜਰ ਬਰਾੜ, ਲਾਲੀ ਢੇਸੀ, ਜਲੰਧਰ ਸਿੱਧੂ, ਮਾਨਾ ਰੂਮੀ, ਦਵਿੰਦਰ ਤੂਰ, ਨੋਨੀ ਰੂਮੀ ਹੁਨੀ, ਤੇ ਉਚੇਚੇ ਤੌਰ ਤੇ ਕਹਿੰਦੇ ਅੱਜ ਜਸਵਿੰਦਰ ਢੇਂਸੇ ਦਾ ਅਵਤਾਰ ਢੇਸੀ ਦਾ, ਟਰੰਟੋ ਪੰਜਾਬੀ ਦੇ ਲਈ ਰਾਜੇ ਸੰਘੇ ਉਹਨਾਂ ਦਾ, ਉਹਨਾਂ ਦੇ ਸਾਰੇ ਸਾਥੀ ਸਾਧੀ ਕੁੰਨਰ ਜਿਆਏ ਸੌਜ ਲਈ ਉਹਨਾਂ ਦਾ ਧੰਨਵਾਦ ਹੈ, ਬੱਬਲ ਸੰਗਰੂਰ ਤੇ ਨਾਲ ਬਲਰਾਜ ਸੰਘਾ ਜੀ, ਉੱਧਰ ਜੋਤੀ ਸਮਰਾ ਕਹਿੰਦੇ ਸੁੱਖੇ ਰੰਧਾਵੇ ਉਹਨਾਂ ਦੇ ਪਰਮ ਪਿਆਰੇ ਮਿੱਤਰ, ਤੇ ਉੱਧਰ ਸਾਡੇ ਸੋਮਲ ਹਾਲਸ ਦੇ ਸਾਡੇ ਵੀਰ ਸੰਦੀਪ ਸੋਮਲ ਤੇ ਜਤਿੰਦਰ ਮਾਲ, ਤੇ ਕੈਂਸਸ ਤੋਂ ਸਾਡੇ ਵੀਰ ਹਰਕਮਲ ਹੀਰ ਤੇ ਪ੍ਰੀਤ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਹੀ ਸਤਿਕਾਰਯੋਗ ਸਾਡਾ ਵੀਰ, ਜਿੱਥੇ ਬਿੱਟਾ ਸੋਹੀ ਜੀ ਆਨੰਦ ਟਰਾਂਸਪੋਰਟ ਵਾਲੇ ਰਾਜਵੀਰ ਰਾਜੂ ਤੇ ਸ਼ਹੀਦ ਭਗਤ ਸਿੰਘ ਵੱਡੀ ਕਲੱਬ ਬੀਸੀ ਤੋਂ ਬਿੱਟਾ ਸੋਹੀ ਉਚੇਚੇ ਤੌਰ ਤੇ ਪੁੱਜਿਆ ਹੈ, ਵੱਡੇ ਪ੍ਰਮੋਟਰਾਂ ਦੇ ਵਿੱਚ ਨਾਮ ਹੈ, ਔਰ ਜਿਹਨਾਂ ਦੇ ਲਈ ਲਗਭਗ ਜਿਹੜੀ ਆਪਾਂ ਵੇਖਦੇ ਵੀ ਸੀਚੀ ਵਾਲੀਏ ਬ੍ਰਦਰ ਹਰ ਸਾਲ ਜਿਹੜੇ ਇਹਨਾਂ ਦੇ ਕਲੱਬ ਲਈ ਖੇਡਦੇ ਆ, ਇਸ ਵੇਲੇ ਬਿੱਟਾ ਸੋਹੀ ਉਚੇਚੇ ਤੌਰ ਤੇ ਜੋਤੀ ਸਮਰਾ ਜੀ, ਉਹਨਾਂ ਨੂੰ ਵੀ ਜੀਆਂ ਨੂੰ ਆਖਿਆ ਜਾ ਰਿਹਾ ਹੈ, ਜਿਹੜੇ ਉਚੇਚੇ ਤੌਰ ਤੇ ਇਸ ਮੇਲੇ ਦੀ ਸ਼ਾਨ 'ਚ ਵਾਧਾ ਕਰ ਰਹੇ ਹੈ। ਅੱਜ ਗੋਲਡ ਮੈਡਲਾਂ ਦੇ ਨਾਲ ਲੱਲੀਆਂ ਵਾਲੇ ਸੰਦੀਪ ਦਾ, ਗੁਰਦਾਸਪ੍ਰੀ ਸੰਦੀਪ ਦਾ, ਵੀਰੇ ਸਿੱਧਮਾਨ ਦਾ, ਰਸ਼ੀਨ ਵਾਲੇ ਕਾਲੇ ਦਾ ਤੇ ਸ਼ਨੀ ਕੁਹਾੜ ਦਾ, ਹੈਰੀ ਮੰਡੇਰ ਅਮੈਰੀਕਨ ਸਿਸਟਮ ਤੇ ਹਰਮਨ ਕਾਲੜਾ ਡੀਸੀ ਫਰਾਈਡ ਸਿਸਟਮ। ਅੱਜ ਦੇ ਇਸ ਕੱਪ ਦਾ ਪਹਿਲਾ ਪ੍ਰਾਈਜ਼ ਅਟਲਾਂਟਿਕ ਰੇਡੀਅਰ ਤੇ ਕੈਨਕੁਰ ਦੇ ਸਾਡੇ ਵੀਰ ਨਾ ਪੰਧੇਰ ਉਹਨਾਂ ਵੱਲੋਂ ਸਪੋਂਸਰ ਕੀਤਾ ਗਿਆ ਹੈ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਸੈਕਿੰਡ ਪ੍ਰਾਈਜ਼ ਜਿਹੜਾ ਨਿੰਦਰ ਧਾਲੀਵਾਲ ਯੰਗ ਕਬੱਡੀ ਕਲੱਬ ਤੇ ਉਹਨਾਂ ਦੇ ਨਾਲ ਕੁਲਵਿੰਦਰ ਪੱਤੜ ਸਰਬਲੋ ਡਿਜ਼ਾਇਨਿੰਗ ਯੰਗ ਕਬੱਡੀ ਕਲੱਬ, 3 ਅਗਸਤ ਬਡਵਾਈਜ਼ਰ ਗਾਰਡਨ ਸਟੇਡੀਅਮ ਜਿੱਥੇ ਲੰਡਨ ਓਨਟਾਰੀਓ ਵਿਖੇ 31ਵੇਂ ਕੈਨੇਡਾ ਕਬੱਡੀ ਕੱਪ ਲਈ ਯੰਗ ਵੱਲੋਂ ਸੱਦਾ ਦਿੱਤਾ ਜਾ ਰਿਹਾ ਹੈ। ਤੇ ਪਾਪੂਲਰ ਟਾਇਰ ਦੇ ਸਾਡੇ ਕਰਮਜੀਤ ਸਿੰਘ ਜੀ ਸੁੰਨੜ ਤੇ ਸਰਦਾਰ ਸੇਵਾ ਸਿੰਘ ਜੀ ਸੁੰਨੜ, ਬਲਵੰਤ ਸਿੰਘ ਜੀ ਸੰਧੂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਇਸ ਕਬੱਡੀ ਕੱਪ ਲਈ, ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਜੇ ਵੀ ਐਕਸਪ੍ਰੈਸ ਦੇ ਸਾਡੇ ਸੇਵਾ ਸਿੰਘ ਰੰਧਾਵਾ ਤੇ ਬਿੱਲੇ ਰੰਧਾਵੇ ਦਾ, ਸਟਾਰ ਗੇਟ ਲਿਸਟਿਕ ਦੇ ਲਾਡੇ ਸੋਤੇ ਦਾ ਵੀ ਅੱਜ ਦੇ ਇਸ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵੱਡਾ ਸਹਿਯੋਗ ਸਾਡੇ ਵੀਰ ਜਿੱਥੇ ਵਨ ਸਟਾਰ ਕਿਚਨ ਕੈਬਨਿਟ ਦੇ ਬਲਦੇਵ ਤੇ ਹਰਵਿੰਦਰ, ਹਰਮਨ ਚਾਹਲ, ਉਹਨਾਂ ਦਾ ਦਿਲੋਂ ਧੰਨਵਾਦ ਹੈ, ਜਿਹਨਾਂ ਦਾ ਅੱਜ ਦੇ ਇਸ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ। ਤੇ ਨਾਲ ਦੀ ਨਾਲ ਅਸੀਂ ਜਿੱਥੇ ਧੰਨਵਾਦੀ ਹੈ ਸਾਡੇ ਵੀਰ ਟਰਾਂਟੋ ਟਰੱਕ ਟਾਇਰ ਸੈਂਟ ਦੇ ਦਿਲਜੀਤ ਸੋਤੇ ਦਾ, ਪਾਪੂਲਰ ਟਾਇਰ ਦੇ ਕਰਮਜੀਤ ਸੁੰਨੜ ਤੇ ਬਲਵੰਤ ਸੰਧੂ, ਉਹਨਾਂ ਦਾ ਅੱਜ ਦੇ ਇਸ ਕੱਪ ਲਈ, ਇਹਨਾਂ ਵੀਰਾਂ ਦੀ ਬਹੁਤ ਵੱਡੀ ਜਿਹੜੀ ਦੇਣ ਹੈ ਹੋਮ ਲਾਈਫ ਦਾ, ਸਿਲਵਰ ਸਿਟੀ ਦਾ, ਕਿੰਗਡਮ ਟੀਮ ਦਾ, 5 ਸਟਾਰ ਇੰਸ਼ੋਰੈਂਸ, ਐਸ ਡੀ ਟਰਾਂਸਪੋਰਟ। ਆਹ ਇਹ ਨੌਜਵਾਨ ਕਹਿੰਦੇ ਦਿਓਰੇ ਪਿੰਡ ਵਾਲਾ ਰਵੀ, ਹਰਿਆਣੇ ਦਾ ਸ਼ੋਰਾ, ਦੁਨੀਆਂ ਦਾ ਟੋਪਰ ਹੈ, ਅੱਜ ਦੇ ਸਮੇਂ ਦਾ ਸਿਰੇ ਦਾ ਧਾਵੀ ਹੈ, ਅੱਜ ਦੇ ਸਮੇਂ ਦਾ ਟੋਪਰ ਰੇਡਰ ਹੈ, ਆਹ ਤਕੜਾ ਪੈਂਟ ਜੁੜਨ ਦੇ ਵਿੱਚ ਕਾਮਯਾਬ ਹੋ ਗਿਆ, ਲੈ ਵੀ ਬਨਵਾਰੇ ਵਾਲਿਆ ਰਾਜੂ ਰੇਡ ਤੇ ਆ ਗਿਆ। ਇਹ ਕਹਿੰਦੇ ਸਰਦਾਰ ਜੀਵਨ ਸਿੰਘ ਗਿੱਲ ਉਹਨਾਂ ਦਾ ਪੁੱਤ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਹੇ ਹੈ, ਬਾਪੂ ਆਲ ਇੰਡੀਆ ਇੰਟਰਵਰਸਿਟੀ ਗੋਲਡ ਮੈਡਲਿਸਟ ਹੈ, ਲਓ ਵੇਖੋ ਸਾਹਮਣੇ ਵੀ ਮੁੰਡਾ ਖੇਡ ਮੈਦਾਨ ਦੇ ਵਿੱਚ, ਪਰ ਵੇਖਦਾ ਵੀ ਡੱਗੂ ਵਾਲਾ ਸ਼ਰਨਾ ਔਰ ਦੁਨੀਆਂ ਦੇ ਵਿੱਚ ਨਾਂ ਚੱਲਦਾ ਹੈ, ਪਰ ਪੁਆਇੰਟ ਇਸ ਵੇ ਟਰਾਂਟੋ ਪੰਜਾਬੀ ਦੀ ਟੀਮ ਦਾ ਕੋਟਲੇ ਭੜੀ ਵਾਲਾ ਰਾਜੂ ਜੋੜਦਾ ਹੋਇਆ, ਇਸ ਵੇ ਹੁਣ ਵੇਖਦਾ ਵੀ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਇੰਦਰਜੀਤ ਸਿੰਘ ਬੰਨੀ ਸਮਾਣੇ ਵਾਲਾ, ਔਰ ਕਹਿੰਦੇ ਵੀ ਬਾਗਾਂ ਵਾਲੇ ਦਾ ਏਰੀਆ, ਬਲਵਿੰਦਰ ਭੀਮੇ ਵਰਗੇ ਬੜੇ ਤਕੜੇ ਕਬੱਡੀ ਖਿਡਾਰੀ, ਆਓ ਮਨੀ ਮੱਲੀਆਂ ਦਾ ਇਸ ਗੱਭਰੂ ਨੂੰ ਵੀ ਮਾਨ ਹਾਸਲ ਲਏ 7.5 ਲੱਖ ਦਾ ਜੱਫਾ ਲਾਉਣ ਦੇ, ਲਓ ਪੁਆਇੰਟ ਇਸ ਸਮੇਂ ਗੱਭਰੂ ਦੇ ਹਿੱਸੇ ਜੁੜਦਾ ਹੋਇਆ, ਗੁਰਪ੍ਰੀਤ ਸਿੰਘ ਬੁਰਜ ਹਰੀ ਦਾ, ਲਓ ਰਾਏਕੋਟ ਦੇ ਏਰੀਏ ਦਾ ਖਿਡਾਰੀ,
ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ। ਦਿਓਰੇ ਦਾ ਅਮਨਾ ਤਿਆਰ ਹੈ, ਨਾਲ ਸੀਚੇ ਵਾਲੀਆ ਵਾਹਿਗੁਰੂ ਤੇ ਜਲਾਲਪੁਰੀਆ ਪਾਲਾ। ਪਰ ਸਵਰਨਾ ਬੈਲੀ ਕੀ ਕਹਿੰਦਾ ਵੀ ਨਹੀਂ ਮਿੱਤਰਾ, ਅਜੇ ਗੱਲ ਨਹੀਂ ਬਣੀ। ਆਓ ਸਾਹਮਣੇ ਪਈ ਹੋਈ ਕਬੱਡੀ, ਗੁਰਪ੍ਰੀਤ ਗੋਰੂ ਬੁਰਜ ਹਰੀ ਦਾ, ਆਓ ਜਲਾਲਪੁਰੀਆ, ਆਓ ਜਲਾਲਪੁਰੀਆ, ਤਾੜੀਆਂ ਮਾਰਦੇ ਉਸ ਗੱਭਰੂ ਦੇ ਲਈ ਵੀ ਗੁਰਪ੍ਰੀਤ ਬੁਰਜ ਹਰੀ ਵਾਲਾ ਇੱਕ ਤਕੜਾ ਜਿਹੜਾ ਜਾਨਦਾਰ ਤਰੀਕੇ ਨਾਲ ਬਹੁਤ ਸੋਹਣਾ ਪੈਰ ਜੁੜਨ ਦੇ ਵਿੱਚ ਕਾਮਯਾਬ ਹੋ ਗਿਆ। ਆਹ ਇਹ ਨੌਜਵਾਨ ਬਾਗੀ ਪਰਮਜੀਤ ਬਰੀਆ, ਜਿਸ ਖਿਡਾਰੀ ਨੇ ਧਾਵਾ ਬੋਲਿਆ ਹੋਇਆ, ਹੈਪੀ ਸੰਘੇ ਦਾ ਬੂਟੇ ਚਾਲ ਉਹਨਾਂ ਦਾ ਜ਼ੋਰ ਲੱਗਿਆ ਹੋਇਆ। ਆਹ ਨੌਜਵਾਨ ਬਾਗੀ ਪਰਮਜੀਤ ਬਰੀਆ ਕਬੱਡੀ ਪਾ ਰਿਹਾ, ਪਰ ਵੇਖਦੇ ਵੀ ਨੌਜਵਾਨ ਕਹਿੰਦੇ ਜਟਾਣਿਆਂ ਵਾਲਾ, ਆਹ ਜਟਾਣਿਆਂ ਵਾਲਾ ਮੂਹਰੇ ਹੋ ਹੋ ਘੇਰਦਾ, ਆਹ ਜਟਾਣਿਆਂ ਵਾਲਾ ਮੂੰਹੋਂ ਹੇ ਹੋ ਘੇਰਦਾ ਕਿ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਚੰਗਿਆੜਿਆਂ ਦੇ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਆਹ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਗੁਰਮਾਂ ਵਾਲਾ ਬਿੱਲਾ ਕਹਿੰਦੇ ਜਾਂਦਾ ਹੀ ਅਟੈਕ ਕਰਦਾ, ਆਹ ਬੜੀ ਫੁਰਤੀ ਹੈ, ਬੜੀ ਚੁਸਤੀ ਹੈ, ਤਾੜੀਆਂ ਮਾਰਦੇ ਇਸ ਗੱਭਰੂ ਲਈ ਵੀ। ਆਹ ਇਹ ਗੁਰਮਾਂ ਪਿੰਡ ਵਾਲਾ ਬਿੱਲਾ, ਲਓ ਸਾਹਮਣੇ ਪਈ ਹੀ ਬਿੰਨਾ ਬਾਅਦ ਚ ਕਰਦੇ ਜੀ ਗੱਲ, ਲਓ ਸਾਹਮਣੇ ਪਈ ਹੀ ਕਬੱਡੀ ਉਸ ਨੌਜਵਾਨ ਖਿਡਾਰੀ ਦੀ। ਇਸ ਵੇਲੇ ਸੁਲੱਖਣ ਸਿੰਘ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ। ਉਧਰ ਚਾਰਾਂ ਦੇ ਵਿੱਚੋਂ ਮਨੀ ਔਰ ਨਾਲ ਮਾਨਕੀ ਵਾਲਾ ਮੇਰੇ ਮਿੱਤਰੋ, ਲਓ ਵੇਖੋ ਔਰ ਸਾਹਮਣੇ ਪੁਆਇੰਟ ਇਸ ਵੇਲੇ ਓਕੇਸੀ ਦੀ ਟੀਮ ਦੇ ਇੱਥੇ ਜੁੜਦਾ ਹੋਇਆ। ਬਿੰਨਾ ਜੀ ਜਿਹੜਾ ਉਹ ਪੁਆਇੰਟ ਸੀ ਉਹ ਕਿੱਧਰ ਸੀ ਜਿਹੜਾ ਰੈਫਲ? ਓਕੇ ਠੀਕ ਹੈ ਜੀ। ਲਓ ਰਾਜੂ ਕੋਟਲਾ ਭੜੀ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ, ਇਸ ਸਮੇਂ ਮੁਕਾਬਲਾ ਕੀਤਾ ਔਰ ਪੁਆਇੰਟ ਇਸ ਸਮੇਂ ਟੋਰਾਂਟੋ ਪੰਜਾਬੀ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਰਵੀ ਦਿਓਰੇ ਵਾਲਾ ਆ ਗਿਆ ਸਰਜੀਤ ਸਿਆ, ਕਰਦੇ ਗੱਲ ਇਸ ਨੌਜਵਾਨ ਖਿਡਾਰੀ ਦੀ। ਲਓ ਦਿਓਰੇ ਵਾਲਾ ਰਵੀ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਫਿਰ ਤਿਆਰ ਬਰ ਤਿਆਰ ਹੈ, ਦੁਨੀਆਂ ਦਾ ਟੌਪਰ ਮੱਲ ਹੈ ਜਿਸ ਨੌਜਵਾਨ ਦੇ, ਹੁਣ ਜਿਹੜਾ ਮੈਦਾਨ ਦੇ ਵਿੱਚ ਧਾਵਾ ਬੋਲਿਆ ਹੋਇਆ। ਔਰ ਚਾਰ ਜਾਫੀਆਂ ਦੇ ਵਿੱਚ ਸੁਖਮਨ ਅਰਸ਼ ਚੋਲਾ ਸਾਹਿਬ ਵਾਲਾ ਵੀ ਦੁਨੀਆਂ ਦਾ ਟੌਪਰ ਹੈ, ਪਰ ਹਲਕੇ ਜੇ ਟੱਚ ਦੇ ਨਾਲ ਹੀ ਧਾਵੀ ਨੇ ਬਹੁਤ ਵਧੀਆ ਪੁਆਇੰਟ ਜੋੜ ਦਿੱਤਾ ਹੈ। ਆਹ ਇਹ ਨੌਜਵਾਨ ਗੋਰਾ ਸਰਹਾਲੀ ਮੰਡ ਵਾਲਾ, ਗੋਰਾ ਨਿਸ਼ੋ ਰੰਗ ਹੈ, ਗਲ ਦੇ ਵਿੱਚ ਪਾਈ ਗਾਨੀ ਸੋਹਣੀ ਫੱਬ ਰਹੀ ਹੈ, ਜਦੋਂ ਲੰਮੀਆਂ ਲੰਮੀਆਂ ਪਲਾਂਘਾਂ ਜੀਆਂ ਪੁੱਟਦਾ ਹੈ। ਬਿੱਟਾ ਸੋਈ ਸਾਡਾ ਵੀਰ ਉਚੇਚੇ ਤੌਰ ਤੇ ਕਹਿੰਦੇ ਬੀਸੀ ਤੋਂ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਬਸਫੋਰਡ ਉਚੇਚੇ ਤੌਰ ਤੇ ਪੁੱਜੇ ਹੈ। ਪਰ ਜਲਾਲਪ੍ਰੀਆ ਪਾਲਾ ਵੇਖਦੇ ਵੀ ਇੱਕ ਜ਼ੋਰ ਦੇ ਨਾਲ ਜੱਫਾ ਲਾਉਣ ਦੇ ਵਿੱਚ ਕਾਮਯਾਬ ਹੋ ਗਿਆ ਹੈ। ਆਹ ਇਹ ਜਲਾਲਪ੍ਰੀਆ ਪਾਲਾ ਦੁਨੀਆਂ ਦਾ ਟੌਪਰ, ਸਰਦਾਰ ਸੇਵਾ ਸਿੰਘ ਰਾਣੇ ਦਾ ਚੇਤਾ ਖਿਡਾਰੀ, ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਇੰਦਰਜੀਤ ਬੰਨੀ ਕਹਿੰਦੇ ਮਰੰਡੇ ਦੇ ਇਲਾਕੇ ਦਾ ਹੈ, ਇਹ ਬਲਵਿੰਦਰ ਭੀਮੇ ਦੇ ਇਲਾਕੇ ਦਾ ਹੈ, ਭੀਮਾ ਤੇ ਸਾਡੇ ਵਿਚਕਾਰ ਨਹੀਂ ਰਿਹਾ, ਪਰ ਉਹਦੀਆਂ ਯਾਦਾਂ ਜਿਹੜੀਆਂ ਹਮੇਸ਼ਾ ਇਹਨਾਂ ਖੇਡ ਮੈਦਾਨਾਂ ਜੁੜੀਆਂ ਰਹਿਣਗੀਆਂ। ਆਓ ਵੇਖਦੇ ਵੀ ਇੰਦਰਜੀਤ ਬੰਨੀ ਜਿਹੜਾ ਸੋਹਣਾ ਪੈਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਲੈ ਵੀ ਬਨਭੌਰੇ ਵਾਲਿਆ ਗੁਰਪ੍ਰੀਤ ਫੇਰ ਆ ਗਿਆ, ਗੁਰਪ੍ਰੀਤ ਸਿੰਘ ਬੁਰਜ ਹਰੀ ਵਾਲਾ ਪੱਟ ਦੇ ਉੱਤੇ ਮਾਰਦਾ ਥਾਪੀਆ। ਲਓ ਸਾਹਮਣੇ ਚੱਲਦਾ ਹੋਇਆ ਮੁਕਾਬਲਾ, ਇਸ ਵੇ ਪਈ ਹੋਈ ਕਬੱਡੀ, ਆਓ ਜਲਾਲਪੁਰੀਆ ਵੇਖਦਾ ਵੀ ਹੁਣ ਪਰ ਦੂਸਰੇ ਪਾਸੇ, ਆਹ ਡੱਗੂ ਵਾਲਾ ਸ਼ਰਨਾ ਔਰ ਪੁਆਇੰਟ ਵੇਖਦੇ ਵੀ ਇਸ ਵੇ ਟੋਰਾਂਟੋ ਪੰਜਾਬੀ ਦੀ ਟੀਮ ਦੇ ਹਿੱਸੇ। ਅੱਧਾ ਸਮਾਂ ਇਸ ਚੱਲਦੇ ਹੋਏ ਮੁਕਾਬਲੇ ਦਾ ਹੋ ਚੱਲਿਆ, ਅੱਧਾ ਸਮਾਂ ਹੋ ਚੁੱਕਿਆ। ਮੱਖਣ ਅਲੀ ਜੀ ਤੇ ਪਿਰਤਾ ਚੀਮਾ ਸਾਡੇ ਵੀਰ ਦੂਜੇ ਆਪ ਦੀ ਜਿਹੜੀ ਬਾਤ ਪਾਉਣ ਲਈ ਜਲਦੀ ਦੇ ਨਾਲ ਮਾਈਕ ਤੇ ਆ ਜਾਣਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਤਕੜਾ ਮੈਚ ਹੈ ਤੇ ਇਸ ਮੈਚ ਤੋਂ ਫੌਰਨ ਬਾਅਦ ਜਿਹੜੀਆਂ ਨੈਕਸਟ ਟੀਮਾਂ ਹੈ ਉਹ ਵੀ ਤਿਆਰ ਹੋ ਕੇ ਗਰਾਊਂਡ ਦੇ ਵੱਲ ਪੁੱਜਣਗੀਆਂ ਨੈਕਸਟ ਮੈਚ ਦੀਆਂ ਦੋਨੋਂ ਟੀਮਾਂ। ਉਧਰ ਬਹੁਤ ਬਹੁਤ ਧੰਨਵਾਦ ਓਕੇ ਸੀ ਕਬੱਡੀ ਕਲੱਬ ਦੇ ਸਟਾਰਗੇਟ ਲੋਜਿਸਟਿਕ ਦੇ ਗੁਰਲਾਟ ਸਿੰਘ ਜੀ, ਲਾਡਾ ਸੋਤਾ, ਹੈਪੀ ਸੋਤਾ, ਮੱਖਣ ਸੋਤਾ ਜੀ, ਥਿਆੜਾ ਸੁਪਰ ਮਾਰਕੀਟ ਦੇ ਬਿੱਲਾ ਥਿਆੜਾ ਜੀ, ਰਾਣਾ ਥਿਆੜਾ, ਟੌਪ ਆਟੋ ਐਂਡ 24/7 ਦੇ ਗੁਰਦੇਵ ਥਿੰਦ, ਪਿੰਦਾ ਤੂਰ, ਸਟਾਰ ਔਲਜ ਦੇ ਸ਼ੇਰਾ ਮੰਡੇਰ, ਸੁੱਖਾ ਮੰਡੇਰ,
ਬਿਗ ਰਿਗ ਤੋਂ ਗੁਰਪ੍ਰੀਤ ਢੇਸੀ ਉਹਨਾਂ ਦਾ ਧੰਨਵਾਦ। ਹਾਂਜੀ ਸਕੋਰ ਜੀ, ਆਪ ਸਮੇਂ ਤੱਕ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਦੇ 17 ਨੰਬਰ ਨੇ ਤੇ ਓਨਟੈਰੀਓ ਕਬੱਡੀ ਕਲੱਬ OKC ਦੇ 22 ਨੰਬਰ ਨੇ। 17.5 ਤੇ 22 ਦਾ ਅੰਕੜਾ, ਹਾਂ 22.5-17, ਕੋਈ ਨੀ ਅੱਧਾ ਦਾ ਜਿੱਤ ਹਾਰ ਦਾ ਫੈਸਲਾ ਕਰਦਾ। ਧੰਨਵਾਦ, ਮੈਂ ਧੰਨਵਾਦ ਕਰਦਾ ਕੁਇਕ ਟਰੱਕ ਟ੍ਰੇਲਰ ਦੇ ਸ਼ੀਨਾ ਪੱਤਣ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕੁਲਵਿੰਦਰ ਪੱਤਣ ਜੀ, ਨਿੰਦਰ ਧਾਲੀਵਾਲ ਜੀ, NMT ਮਲੇਰੀਅਮ ਦਾ ਬਹੁਤ ਵੱਡਾ ਸਹਿਯੋਗ ਹੈ। ਏਅਰ ਐਂਡ ਓਸ਼ੀਆਲੈਂਡ ਦੇ ਧੀਰਾ ਸੰਧੂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਸਰਾਏ ਟਰਕਿੰਗ ਦਾ ਤੇ ਹਾਈ ਐਂਡ ਟਰੱਕ ਰਿਪੇਅਰ ਦਾ, ਸਕੋਸ਼ੀਆ ਟਾਇਰ ਦਾ ਤੇ ਨਾਲ ਲਾਟਰੀ ਸਟਾਇਰ ਦਾ ਬਹੁਤ ਵੱਡਾ ਸਹਿਯੋਗ ਹੈ। ਫਲਾਇੰਗ ਜੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋਗਾ ਸੰਦਰ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਗੈਰੀ ਧੁੱਗਾ ਜੀ ਦਾ ਧੰਨਵਾਦ, ਜਸਵੀਰ ਸਿੰਘ ਜੀ ਢੇਸੀ, ਕੈਨਵੇ ਡੀਜ਼ਲ ਦਾ ਤੇ ਕੈਨਵੇ ਡੀਜ਼ਲ ਟਰੱਕ ਰਿਪੇਅਰ ਬਹੁਤ ਬਹੁਤ ਧੰਨਵਾਦ। ਟਾਈਗਰ ਕਬੱਡੀ ਕਲੱਬ ਦੇ ਹਰਪ੍ਰੀਤ ਸਿਵੀਆ ਜੀ ਤੇ HNM ਲੋਜਿਸਟਿਕ ਦਾ ਬਹੁਤ ਬਹੁਤ ਧੰਨਵਾਦ। ਸਿੰਘ ਹਾਲਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੁਪਰ ਫਾਸਟ ਦਾ ਬਹੁਤ ਵੱਡਾ ਸਹਿਯੋਗ ਹੈ, ਸੁਪਰ ਫਾਸਟ ਫਰੇਟ ਤੇ ਟੌਪ ਆਟੋ ਦਾ ਬਹੁਤ ਵੱਡਾ ਸਹਿਯੋਗ ਹੈ, ਟੌਪ ਆਟੋ ਕਲੀਜ਼ਨ ਤੇ ਨਾਲ ਸ਼ੇਰਾ ਬਰਾੜ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਧਰ ਸਾਡੇ ਕਾਕਾ ਬੀਰਮੀ ਜੀ ਵੈਨਕੂਵਰ ਤੋਂ ਚੇਚੇ ਤੌਰ ਤੇ ਪੁੱਜੇ ਨੇ, ਕਾਕਾ ਬੀਰਮੀ ਜੀ ਉਹਨਾਂ ਨੂੰ ਜੀਆ ਨੂੰ ਆਖਦੇ ਆ। ਉਹਨਾਂ ਦੇ ਨਾਲ ਆਨੰਦ ਟਰਾਂਸਪੋਰਟ ਦੇ ਬੇਟਾ ਸੋਈ ਜੀ, ਸੋਈਆਂ ਪਿੰਡ ਵਾਲੇ ਕਾਕਾ ਬੀਰਮੀ ਜੀ, ਜੋ BC ਤੋਂ ਚੇਚੇ ਤੌਰ ਤੇ ਅਜੇ ਟੂਰਨਾਮੈਂਟ ਤੇ ਪੁੱਜੇ ਆ। ਸਿਟੀ ਵਿਊ ਡਰਾਈਵਲ ਦੇ ਜੋਤੀ ਸਮਰਾ ਜੀ ਅੱਜ ਪੁੱਜੇ ਆ, ਸੁਖੇ ਰੰਧਾਵੇ ਉਹਨਾਂ ਦੇ ਨਾਲ ਬਹੁਤ ਪਿਆਰ। ਉੱਥੇ ਹੀ OKC ਦੇ ਜਿਹੜੇ ਸਪੌਂਸਰ ਆ, ਮੋਹਨ ਸਿੰਘ ਜੀ ਢੇਸੀ, ਤੀਰਥ ਦਿਓਲ, ਡ੍ਰੀਮ ਬਿਗ ਦੇ ਮੰਨੂ ਸਰਾਏ ਉਹਨਾਂ ਦਾ, ਅਮਰਜੀਤ ਸਿੰਘ ਜੀ ਥਿਆੜਾ, ਤਲਵਿੰਦਰ ਥਿਆੜਾ, ਭਾਈ ਗਾਖਲ, ਧਰਵਿੰਦਰ ਢੰਡਵਾੜ ਜੀ, ਸਾਰਿਆਂ ਦਾ ਧੰਨਵਾਦ। ਟੋਰਾਂਟੋ ਪੰਜਾਬੀ ਦੇ ਸਾਰੇ ਸਪੌਂਸਰਾਂ ਦਾ ਧੰਨਵਾਦ। ਹਾਫ ਸਮੇਂ ਤੋਂ ਬਾਅਦ ਫਿਰ ਸ਼ੁਰੂਆਤ ਹੋ ਚੁੱਕੀ ਆ। ਆ ਪਰਮਜੀਤ ਪੁਰੇ ਦਾ ਬਾਗੀ, ਇਹ ਵੀ ਇੱਕ ਸਾਲ ਟੋਰਾਂਟੋ ਦੇ ਕੱਪ ਦਾ ਬੈਸਟ ਰੇਡਰ ਐਲਾਨਿਆ ਗਿਆ। ਇਸ ਸਾਲ ਸਮੁੱਚੀ ਯੰਗ ਕਲੱਬ 3 ਅਗਸਤ ਨੂੰ ਲੰਡਨ ਦੇ ਵਿੱਚ ਰੌਣਕਾਂ ਪਰ ਵੇਖੀਏ। ਜਾਫੀ ਟਿਕਾਣੇ ਦਾ ਅੱਜ ਕੱਲ੍ਹ ਚੱਲਦਾ ਹੈ ਨਾਂ, ਕਲਵੀਰ ਜਟਾਣੇ ਦਾ, ਪਰ ਪਰਮਜੀਤ ਪੁਰੇ ਦਾ ਬਾਗੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਹੈਰੀ ਮੰਡੇਰ ਉਹਨਾਂ ਦਾ, ਹਰਮਨ ਕਾਲੜੇ ਉਹਨਾਂ ਦਾ, HK ਯੂਨਾਈਟਡ ਦੇ ਮੰਡ ਬ੍ਰਦਰ ਦਾ, ਉਹਨਾਂ ਦੀ ਖੇਡ ਕਲੱਬ। ਪਰ ਵੇਖੀਏ ਨੌਜਵਾਨ ਰਾਜੂ ਕੋਟਲੇ ਵਾਲਾ ਕਬੱਡੀ ਪਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਹਸੂ ਚਵੇਜ ਦਾ ਬ੍ਰਦਰ ਇਸ ਵੇਲੇ, ਜੈਰੋ ਚਵੇਜ, ਮੈਕਸੀਕਨ ਮੂਲ ਦਾ ਖਿਡਾਰੀ, ਕਬੱਡੀ ਪਾਉਣ ਦੇ ਲਈ ਐਨ ਵਧਿਆ ਹੋਇਆ। ਚਾਰਾਂ ਜਾਫੀਆਂ ਦੇ ਵਿੱਚੋਂ ਵੱਜ ਗਈ ਪੁੱਠੀ ਕੈਂਚੀ, ਪਰ ਮਕਸੀਕਾ ਇਸ ਵੇਲੇ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਬੂਟੇ ਚਾਲ ਉਹਨਾਂ ਦਾ, ਜਰਨੈਲ ਸਿੰਘ ਜੀ ਮੰਡ, ਤਰਲੋਚਨ ਸਿੰਘ ਜੀ ਮੰਡ, ਕਰਨੈਲ ਸਿੰਘ ਜੀ ਮੰਡ, ਕਾਲੇ ਸੰਘਿਆਂ ਦਾ ਹੈਪੀ ਸੰਘਾ ਖੇਡ ਮੈਦਾਨ ਦੇ ਵਿੱਚ ਆ। ਮਹਿੰਦਰ ਸਿੰਘ ਜੀ ਮੌੜ ਉਹਨਾਂ ਦਾ ਪਿੰਡ ਆ। ਜੀਤੇ ਹੁਣਾਂ ਦਾ, ਜਵਾਰੇ ਹੁਣਾਂ ਦਾ, ਕਾਲੇ ਸੰਘਿਆਂ ਦੀ ਕਬੱਡੀ ਕਹਿੰਦੇ ਪਾਸਟ ਦੇ ਵਿੱਚ ਵੀ ਤਕੜੀ ਰਹੀ ਆ, ਪ੍ਰੈਜੈਂਟ ਦੇ ਵਿੱਚ ਵੀ ਅੱਜ ਦੇ ਟਾਈਮ ਦੇ ਵਿੱਚ ਤਾਜ਼ੇ ਸਨੀ ਹੁਣੀ ਤਕੜਾ ਖੇਡ ਰਹੇ ਆ। ਪਰ ਵੇਖੀਏ ਧੌਣ ਤੇ ਹੱਥ ਰੱਖ ਕੇ, ਜਦ ਕੈਂਚੀ ਟਿਕਾਣੇ ਦੀ ਵੱਜ ਜਾਵੇ ਫਿਰ ਰੇਡਣ ਤੋਂ ਭੱਜਣਾ ਬੜਾ ਔਖਾ। ਰਵੀ ਦਾ ਵੀਰ, ਦਿਓਰੇ ਦਾ ਅਮਨ, ਗੁਰਮਾ ਵਾਲਾ ਖਿੱਚ ਰਿਹਾ, ਲੱਗਿਆ ਪਿਆ ਜ਼ੋਰ, ਕਬੱਡੀ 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 ਕਬੱਡੀ, ਵਾਓ ਗੁਰਮਾ ਵਾਲਿਆ, ਜਿਹਨੂੰ ਜਿਹਨੂੰ ਆ ਰੋਡ ਦਾ ਨਜ਼ਾਰਾ, ਇਹ ਤਾੜੀਆਂ ਜ਼ੋਰਦਾਰ ਮਾਰ ਦਈਏ। ਮੱਖਣ ਵਾਲੀ ਜੀ ਕਰਿਓ ਗੱਲ, ਰਵੀ ਦਿਓਰੇ ਦੀ ਰੇਡ ਲਓ, ਦਿਓੜੇ ਵਾਲਾ ਰਵੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਖਿਡਾਰੀ।
ਆਈ ਗੱਭਰੂ ਤੇ ਲੋੜੇ ਦੀ ਜਵਾਨੀ ਅਥਰੀ ਦਿਹਾੜੇ ਵਾਲੇ ਰਵੀ ਦੀ ਮੈਦਾਨਾਂ 'ਚ ਕਹਾਣੀ ਕੁਝ ਵੱਖਰੀ ਆਹ ਤੋੜੇ ਅਰਸ਼ ਰਿਕਾਰਡ ਨਹੀਂ ਕੰਮ ਕੋਈ ਓਲੇ ਦਾ ਆਹ ਰਿਕਾਰਡ ਪੈਦਾ ਕਰਨ ਵਾਲਾ ਕਬੱਡੀ ਖਿਡਾਰੀ ਚੋਲਾ ਸਾਹਿਬ ਵਾਲਾ ਅਰਸ਼ ਕੋਸ਼ਿਸ਼ ਕਰਦਾ ਪਰ ਦਿਹਾੜੇ ਵਾਲਾ ਵੀ ਅੱਜ ਦੇ ਸਮੇਂ ਦਾ ਚੋਟੀ ਦਾ ਰੇਡਰ ਹੈ ਨੰਬਰ ਜੋੜਨ ਦੇ ਵਿੱਚ ਕਾਮਯਾਬ ਅਗਲੀ ਰੇਡ ਪਾਉਣ ਦੇ ਲਈ ਗੁਰਪ੍ਰੀਤ ਸਿੰਘ ਬੁਰਜ ਹਰੀਵਾਲ ਇੱਕ ਕਲੀ ਦੇ ਪਿੰਦੂ ਹੈ ਨਾਲ ਸ਼ਰਨਾ ਨਾਲ ਜਲਾਲਪੁਰੀ ਆ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਲਾਭ ਪਿੰਦੂ ਸੀਚੇ ਵਾਲੀ ਆ ਕੋਸ਼ਿਸ਼ ਕਰਦਾ ਸਾਡਾ ਕਲਿਆਣ ਦੀ ਪੁਆਇੰਟ ਗੁਰਪ੍ਰੀਤ ਬੁਰਜ ਹਰੀ ਆਪਣੀ ਟੀਮ ਦੇ ਲਈ ਟੰਟੋ ਪੰਜਾਬੀ ਦੀ ਖੇਡ ਕਲੱਬ ਦੇ ਵਾਸਤੇ ਬਹੁਤ ਵਧੀਆ ਬਿਹਤਰੀਨ ਨੰਬਰ ਲੱਖ ਲੱਖ ਦੀ ਕਬੱਡੀ ਕੱਲੇ ਕੱਲੇ ਦਾ ਜੱਫਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਸਮਾਣੇ ਵਾਲਾ ਮੈਦਾਨ ਦੇ ਵਿੱਚ ਵਾਧਾ ਹੋਇਆ ਖਿਡਾਰੀ ਬਨੀ ਸਮਾਣੇ ਵਾਲਾ ਦਿੰਦੀ ਗਿੱਦੜੀ ਜਨਮ ਗਿੱਦੜਾਂ ਨੂੰ ਕਰ ਸ਼ੇਰ ਨਹੀਂ ਸਕਦੀ ਸ਼ੇਰ ਪੈਦਾ ਆਹ ਜ਼ਮੀਨ ਦੇ ਵਿੱਚ ਜੇ ਗਿੱਲ ਹੋਵੇ ਹੁੰਦੀ ਫਸਲ ਕਹਿੰਦੇ ਫੇਰ ਪੈਦਾ ਚੰਨ ਪੁੰਨਿਆਂ ਦਾ ਰਾਤ ਨੂੰ ਦਿਨ ਚਾੜੇ ਕਰਦੀ ਮੱਸਿਆ ਸਦਾ ਹਨੇਰ ਪੈਦਾ ਕੀਤੀ ਤਪੱਸਿਆ ਜਿਹਨਾਂ ਮਾਪਿਆਂ ਨੇ ਹੁੰਦਾ ਉਹਨਾਂ ਦੇ ਘਰ ਹੈ ਪਲੇਰ ਪੈਦਾ ਲਓ ਰੇਡ ਪਾਉਣ ਦੇ ਲਈ ਅਗਲੀ ਕਬੱਡੀ ਮੈਦਾਨ ਦੇ ਅੰਦਰ ਰਾਜੂ ਦੀ ਪਈ ਹੋਈ ਕੋਟਲੇ ਭੜੀ ਵਾਲਾ ਅਗਲੀ ਰੇਡ ਪਾਉਣ ਦੇ ਵਾਸਤੇ ਵਧਦਾ ਹੋਇਆ ਸਿੱਖ ਸਰਦਾਰ ਕਬੱਡੀ ਖਿਡਾਰੀ ਚਾਰ ਨੇ ਦੂਸਰੇ ਪਾਸੇ ਬੰਨੇ ਪਰ ਬੰਨੇ ਓਨਟੈਰੀਓ ਕਬੱਡੀ ਕਲੱਬ ਦਾ ਵੀ ਬਹੁਤ ਵੱਡਾ ਨਾਮ ਹੈ ਔਰ ਨਾਲ ਸ਼ੇਰੇ ਮੰਡੇਰ ਹੋਣੀ ਤੇ ਨਾਲ ਵਿਸ਼ੇਸ਼ ਤੌਰ ਤੇ ਮਨਪ੍ਰੀਤ ਢੇਸੀ ਹੋਣੀ ਆਪਣੀ ਟੀਮ ਦੇ ਖਿਡਾਰੀ ਸ਼ਾਬਾਸ਼ੀ ਦਿੱਤੀ ਜਾ ਰਹੀ ਡੱਗੋ ਵਾਲਾ ਆਹ ਸ਼ਰਨਾ ਕੋਸ਼ਿਸ਼ ਕਰਦਾ ਡੱਕਣ ਦੀ ਕਮਾਲ ਹੁੰਦੀ ਹੋਈ ਤੇ ਭੱਜਿਆ ਜਾਂਦਾ ਨੌਜਵਾਨ ਇੱਕ ਹੋਰ ਨੰਬਰ ਜੁੜਦਾ ਆਪਣੀ ਟੀਮ ਦੇ ਲਈ ਬਾਗੀ ਹੈ ਪਰਮਜੀਤਪੁਰੀ ਹੈ ਇਹ ਸੁਲਤਾਨਪੁਰ ਲੋਧੀ ਦੇ ਏਰੀਏ ਦਾ ਕਬੱਡੀ ਖਿਡਾਰੀ ਉਸ ਏਰੀਏ ਦਾ ਟਿੱਬੇ ਵਾਲਾ ਰੱਤੂ ਮਹਾਨ ਹੋਇਆ ਪ੍ਰੋਫੈਸਰ ਮੱਖਣ ਸਿੰਘ ਦੀ ਇੰਟਰਵਿਊ ਹੋਈ ਤੇ ਉਹਨਾਂ ਜ਼ਿਕਰ ਕੀਤਾ ਚਾਰ ਜਾਫੀਆਂ ਦਾ ਉਹਨਾਂ ਦੇ ਵਿੱਚ ਟਿੱਬੇ ਵਾਲੇ ਰੱਤੂ ਦੀ ਵੀ ਗੱਲ ਹੋਈ ਹੈ ਲਾ ਉਸ ਏਰੀਏ ਦਾ ਨੌਜਵਾਨ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵਧਿਆ ਹੋਇਆ ਤੇ ਕੌਣ ਆਹ ਹੈ ਜਟਾਣੇ ਵਾਲਾ ਕੁਲਵੀਰ ਡੱਕਣ ਦੀ ਕੋਸ਼ਿਸ਼ ਕਰਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ ਨਹੀਂ ਰੀਸਾਂ ਸੱਜੇ ਕਦੇ ਖੱਬੇ ਪੁਆਇੰਟ ਬਾਗੀ ਪਰਮਜੀਤਪੁਰੀ ਆ ਚੱਲ ਵੀ ਗੁਰਦਾਸਪੁਰੀ ਆ ਪਾ ਫਿਰ ਰੇਡ ਨੌਜਵਾਨ ਇਧਰ ਸੰਧਵਾ ਵਾਲਾ ਸ਼ੰਕਰ ਅਗਲੀ ਰੇਡ ਪਾਉਣ ਦੇ ਲਈ ਵੱਧ ਆਇਆ ਉਧਰ ਜਸਵਿੰਦਰ ਸਿੰਘ ਜੀ ਢੀਂਡਸਾ ਜੋ ਕਿ ਖਜਾਂਚੀ ਆ ਕਹਿੰਦੇ ਮਨਜੀਤ ਸਿੰਘ ਜੀ ਢੀਂਡਸਾ ਤੇ ਅਵਤਾਰ ਸਿੰਘ ਢੇਸੀ ਦਾ ਵੀ ਧੰਨਵਾਦ ਬੀਰਮੀ ਵਾਲਾ ਕਾਕਾ ਵੇਖਦਾ ਵੀ ਆਹ ਖਿਡਾਰੀ ਸਾਡੀ ਖੇਡ ਕਲੱਬ ਦਾ ਮੋਹਨ ਸਿੰਘ ਪਵਾਰ ਦਾ ਪੋਤਰਾ ਵਾਹਿਗੁਰੂ ਵਾਹਿਗੁਰੂ ਪਰ ਸੰਧਵਾ ਵਾਲਾ ਸ਼ੰਕਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਏਅਰ ਐਂਡ ਏਸ਼ੀਅਨ ਦੇ ਟਰੈਕਿੰਗ ਕੰਪਨੀ ਦੇ ਮਾਨੂ ਕੇ ਸੰਧੂ ਪਿੰਡ ਦੇ ਧੀਰਾ ਸੰਧੂ ਜੀ ਸਿੰਧਾ ਸੰਧੂ ਜੀ ਉਹ ਵੀ ਸਾਡੇ ਦਰਮਿਆਨ ਅੱਜ ਦੇ ਟੂਰਨਾਮੈਂਟ ਤੇ ਪੁੱਜ ਚੁੱਕੇ ਆ ਮਹਿਤਿਆਣਾ ਸਾਹਿਬ ਦੇ ਲਾਗੇ ਮਾਨੂ ਕੇ ਸੰਧੂ ਪਿੰਡ ਆ ਧੀਰੇ ਉਹਨਾਂ ਦਾ ਇੰਟਰਨੈਸ਼ਨਲ ਦੀ ਖੇਡ ਕਲੱਬ ਦੇ ਨਾਲ ਜੁੜੀ ਹੋਈ ਸ਼ਖਸੀਅਤ ਇੱਧਰ ਪੁਆਇੰਟ ਆ ਜਿਹੜਾ ਨੌਜਵਾਨ ਜੈਰੋ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਇੱਧਰ ਜਸਵੀਰ ਸਿੰਘ ਜੀ ਕਲਾਰ ਉਹਨਾਂ ਦਾ ਮਨਤੂਰ ਉਹਨਾਂ ਦਾ ਪ੍ਰਿੰਸ ਸੈਣੀ ਉਹਨਾਂ ਦਾ ਧੰਨਵਾਦ ਅਗਲੀ ਰੇਡ ਪਾਉਣ ਦੇ ਲਈ ਬੁਰਜ ਵਾਲਾ ਗੁਰਪ੍ਰੀਤ ਕਿ ਖੇੜੇ ਦੀ ਵੇਖ ਕੇ ਚੜਦਾ ਏ ਲੋਰ ਗੱਭਰੂ ਦੇ ਪਿੰਡੇ ਵਿੱਚ ਅੰਨਾ ਏ ਜੋਰ ਬੁਰਜ ਵਾਲਾ ਗੁਰਪ੍ਰੀਤ ਇਸ ਵੇਲੇ 2015 ਦੇ ਟੋਰਾਂਟੋ ਦੇ ਕੱਪ ਦਾ ਬੈਸਟ ਖਿਡਾਰੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਅਗਲੀ ਰੇਡ ਪਾਉਣ ਦੇ ਲਈ ਦਿਓਰੇ ਵਾਲਾ ਇਸ ਵੇਲੇ ਅਮਨ ਵਧਿਆ ਹੋਇਆ ਰਸ਼ੀਨ ਵਾਲਾ ਕਾਲਾ ਸਾਡਾ ਵੀਰ ਪੁੱਜਿਆ ਹੋਇਆ ਲੈ ਵੀ ਕਾਲਿਆ ਲੱਖ ਲੱਖ ਮੁਬਾਰਕਬਾਦ ਹੈ ਪਰਮਾਤਮਾ ਨੇ ਕਰ ਪੁੱਤਰ ਦੀ ਦਾਤ ਦਿੱਤੀ ਹੈ ਬਹੁਤ ਬਹੁਤ ਮੁਬਾਰਕਬਾਦ ਇੱਧਰ ਪੁਆਇੰਟ ਦਿਓਰੇ ਵਾਲੇ ਰਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਅਗਲੀ ਰੇਡ ਕੋਟਲੇ ਭੜੀ ਵਾਲਾ ਰਾਜੂ ਕਿ ਤਿੱਖੀ ਤਲਵਾਰ ਨੇ ਸਾਨੂੰ ਇਹ ਜਨਮ ਦਿੱਤਾ ਗੁੜਤੀ ਮਿਲੀ ਏ ਖੰਡੇ ਦੀ ਧਾਰ ਵਿੱਚੋਂ ਸਾਬਤ ਸੂਰਤ ਸਿਰ ਦਸਤਾਰ ਸੋਹਣੀ ਸਾਡਾ ਵੱਖਰਾ ਰੂਪ ਏ ਸੰਸਾਰ ਵਿੱਚੋਂ ਬੰਦ ਬੰਦ ਕਟਵਾਏ ਸੀ ਨਾ ਕੀਤੀ ਲੱਖ ਹੋਣੀਆਂ ਸਾਡੇ ਤੋਂ ਹਾਰੀਆਂ ਨੇ ਸਾਨੂੰ ਐਵੇਂ ਨਹੀਂ ਲੋਕੀ ਸਰਦਾਰ ਕਹਿੰਦੇ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ ਸਾਨੂੰ ਐਵੇਂ ਨਹੀਂ ਲੋਕੀ ਸਰਦਾਰ ਕਹਿੰਦੇ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ ਹਲਕੀ ਸੱਟ ਮਹਿਸੂਸ ਕਰਦਾ ਨੌਜਵਾਨ ਮਾਲਕ ਮਿਹਰ ਕਰੇ ਸੱਟ ਕਿਸੇ ਦਾ ਲੱਗੇ ਨਾ ਖੇਡ ਮੈਦਾਨਾਂ ਦੇ ਅੰਦਰ
ਕਾਲਾ ਰਸ਼ੀਨ ਜੀ ਨੂੰ ਕਬੱਡੀ ਜਗਤ ਵੱਲੋਂ, ਕਬੱਡੀ ਖਿਡਾਰੀਆਂ, ਦਰਸ਼ਕਾਂ, ਪ੍ਰਮੋਟਰਾਂ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਹੈ। ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਬੱਗੇ ਪਿੰਡ ਦੇ ਮੰਗੀ ਨੂੰ ਵੀ ਰੱਬ ਨੇ, ਮਾਲਕ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਤਿੰਨੋ ਚੀਜ਼ਾਂ ਮਿੱਤ ਨੇ, ਜਿਵੇਂ ਤਲਵਾਰ, ਸੱਪ ਤੇ ਘੋੜਾ, ਤਿੰਨੋ ਚੀਜ਼ਾਂ ਬੁਰੀਆਂ ਚੋਰੀ, ਯਾਰੀ ਰੀੜ ਦਾ ਫੋੜਾ, ਤਿੰਨੋ ਮੁੱਲ ਮਿਲਦੇ ਨਾ। ਕਿਸਮਤ, ਇਲਮ ਤੇ ਪੁੱਤ ਪਿਆਰੇ, ਹਰਦੇਵ ਦਲਗੀਰ ਲਿਖਿਆ ਤਰੀਕੇ ਵਾਲਾ। ਸੋ ਇਹ ਮੁੱਲ ਨਹੀਂ ਮਿਲਦੀਆਂ ਚੀਜ਼ਾਂ। ਸੋ ਰੱਬ ਦਾ ਬਹੁਤ ਵੱਡਾ ਕਰਮ ਫਜ਼ਲ ਹੋਇਆ, ਬਹੁਤ ਬਹੁਤ ਮੁਬਾਰਕਬਾਦ। ਲਓ ਇਧਰਲੇ ਪਾਸੇ ਖੇਡ ਕਬੱਡੀ, ਆਪਾਂ ਮੈਦਾਨ ਦੇ ਨਾਲ ਜੁੜਾਂਗੇ, ਜੁੜਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਤਕੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਇੱਕ ਇੱਕ ਕਬੱਡੀ ਬਹੁਤ ਕੀਮਤੀ ਅੱਜ ਇਸ ਗਰਾਊਂਡ ਦੇ ਵਿੱਚ ਰੌਣਕਾਂ ਨੇ। ਕਬੱਡੀ ਫੈਡਰੇਸ਼ਨ ਆਫ ਓਨਟਾਰੀਓ 21 ਤਰੀਕ ਨੂੰ ਫਿਰ ਇਸੇ ਗਰਾਊਂਡ ਦੇ ਵਿੱਚ ਆ ਖਿਡਾਰੀ ਖੇਡਦੇ ਹੋਏ ਨਜ਼ਰ ਆਉਣਗੇ। 20 ਤਰੀਕ ਨੂੰ ਕਬੱਡੀ ਜਿਹੜੀ ਹੈ 20 ਜੁਲਾਈ ਨੂੰ ਵਿੰਡਸਰ ਦੇ ਵਿੱਚ, 21 ਨੂੰ ਮੈਟਰੋ ਪੰਜਾਬੀ ਸਪੋਰਟਸ ਕਲੱਬ ਦਾ ਜਦ ਵੱਡਾ ਖੇਡ ਮੇਲਾ ਹੋਊਗਾ ਇਸੇ ਗਰਾਊਂਡ ਦੇ ਵਿੱਚ, ਫਿਰ ਰੌਣਕਾਂ ਲੱਗਣਗੀਆਂ। 27 ਨੂੰ ਬ੍ਰੈਂਪਟਨ ਯੂਨਾਈਟਡ ਅਤੇ 3 ਅਗਸਤ ਨੂੰ ਟਰਾਂਟੋ ਦਾ ਕੱਪ ਯੰਗ ਕਬੱਡੀ ਕਲੱਬ। ਸੋ ਸੀਜ਼ਨ 2024 ਦਾ ਉੱਥੇ ਸਮਾਪਤ ਹੋਊਗਾ। ਫਿਰ ਕਬੱਡੀ ਬੀ ਸੀ ਅਲਬਰਟਾ ਅਤੇ ਸਮੁੱਚੇ ਨੌਰਥ ਅਮਰੀਕਾ ਦੇ ਵਿੱਚ, ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਵੱਡਾ ਰੁਤਬਾ ਇਸ ਖੇਡ ਕਬੱਡੀ ਦਾ, ਟਰਾਂਟੋ ਪੰਜਾਬੀ ਸਪੋਰਟਸ ਕਲੱਬ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੰਡ ਬ੍ਰਦਰਸ, ਜਰਨੈਲ ਮੰਡ, ਕੁਲਵਿੰਦਰ ਮੰਡ, ਤਰਲੋਚਨ ਮੰਡ, ਮੰਡ ਪਿੰਜਾ ਨਗਜੇ ਦੇ ਲਾਗੇ, ਕਰਤਾਰਪੁਰ ਦੇ ਲਾਗੇ, ਕਿਸ਼ਨਗੜ੍ਹ ਦੇ ਲਾਗੇ, ਅਤੇ ਸਤਿੰਦਰ ਸਿੰਘ ਜੀ ਬਾਹੂਪੁਰ, ਹੈਰੀ ਮੰਡੇਰ ਜੀ, ਹਰਮਨ ਕਾਲੜਾ ਜੀ, ਸੁੱਖਾ ਰੰਧਾਵਾ ਜੀ, ਹੈਪੀ ਸੰਘਾ ਜੀ, ਅਤੇ ਨਾਲ ਐਚ ਕੇ ਯੂਨਾਈਟਡ ਦੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਸਵੀਰ ਸਿੰਘ ਜੀ ਕੁਲਾਰ ਸਾਹਿਬ, ਕੁਲਾਰਾਂ ਪਿੰਡ ਹੈ, ਸਿੱਧਵਾਂ ਦੋਨਾਂ ਦੇ ਲਾਗੇ, ਸਿੱਧਵਾਂ ਕੁਲਾਰਾਂ ਕਰਕੇ ਉਹ ਏਰੀਆ ਮਸ਼ਹੂਰ ਹੈ। ਅਮਨਤੂਰ ਜੀ ਉਹਨਾਂ ਦਾ ਧੰਨਵਾਦ ਹੈ, ਪ੍ਰਿੰਸ ਸੈਣੀ ਜੀ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ, ਸਾਡੇ ਕੈਸ਼ੀਅਰ ਜਸਵਿੰਦਰ ਸਿੰਘ ਜੀ। ਅਤੇ ਨਾਲ ਪਹਿਲਾ ਪ੍ਰਾਈਜ਼ ਦੇਣ ਦੇ ਵਾਸਤੇ ਬਹੁਤ ਬਹੁਤ ਧੰਨਵਾਦ ਹੈ ਐਟਲਾਂਟਸ ਰੈਡੀਏਟਰ ਅਤੇ ਕੈਂਕਰ ਦੇ ਸਾਡੇ ਵੀਰ ਨਾਇਬ ਪੰਧੇਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਫਸਟ ਪ੍ਰਾਈਜ਼ ਜਸਵਿੰਦਰ ਸਿੰਘ ਜੀ ਢੀਂਡਸਾ, ਹਾਂ ਸਾਡੇ ਕੈਸ਼ੀਅਰ ਨੇ ਜਸਵਿੰਦਰ ਸਿੰਘ ਜੀ ਢੀਂਡਸਾ ਸਾਹਿਬ ਅਤੇ ਹਰਦੇਵ ਸਿੰਘ ਜੀ, ਹਰਵੇਲ ਸਿੰਘ ਜੀ ਢੀਂਡਸਾ ਸਾਹਿਬ, ਜੀ ਟੀ ਐਲ ਦੇ ਜੱਸਾ ਮਾਨ ਜੀ, ਸਾਰੀਆਂ ਸ਼ਖਸੀਅਤਾਂ ਦਾ। ਸੁਰਜੀਤ ਕਕਰਾਲੀ ਉਹਨਾਂ ਦੇ ਕੋਲ ਵੱਡੀ ਜ਼ਿੰਮੇਵਾਰੀ ਹੈ, ਨਾਲ ਦੀ ਨਾਲ ਜ਼ਿਕਰ ਕਰਨਾ ਬਣਦਾ ਜਿਹਨਾਂ ਕਰਕੇ ਖੇਡ ਮੇਲਾ ਅਤੇ ਲੱਗੀਆਂ ਹੋਈਆਂ ਰੌਣਕਾਂ। ਲਓ ਇਧਰੇ ਪਾਸੇ ਬੁਰਜ ਹਰੀਵਾਲਾ, ਰਾਏਕੋਟ ਦੇ ਏਰੀਏ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ, ਬਹੁਤ ਸ਼ਾਨਦਾਰ ਨੰਬਰ ਜੋੜਦਾ। ਆਈ ਗੱਭਰੂ ਤੇ ਲੋੜੇ ਦੀ ਜਵਾਨੀ ਅੱਥਰੀ, ਦਿਉੜੇ ਵਾਲੇ ਰਵੀ ਦੀ ਮੈਦਾਨਾਂ 'ਚ ਕਹਾਣੀ ਕੁਝ ਵੱਖਰੀ, ਹੱਲਾ ਬੋਲਦਾ ਦਲੇਰੀ ਨਾਲ, ਪਾਉਂਦਾ ਸਾਹ ਠੁੱਕਦਾ, ਮਾਣ ਨਾਲ ਖੇਡਦਾ ਕਬੱਡੀ, ਗੱਭਰੂ ਫਿਰਦਾ ਗਰਾਊਂਡਾਂ ਵਿੱਚ ਬੁੱਕਦਾ, ਐਨ ਮਾਣ ਦੇ ਨਾਲ ਖੇਡਦਾ ਇਹ ਨੌਜਵਾਨ ਹਰਿਆਣੇ ਦੀ ਧਰਤੀ ਦਾ। ਸੋ ਮਾਂ ਖੇਡ ਕਬੱਡੀ ਦਾ ਸੁਪਰ ਖਿਡਾਰੀ ਨੰਬਰ ਜੋੜ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਕਿ ਕੌਣ ਕੌਣ ਪਾਉਂਦਾ ਹੈ ਧਮਾਲਾ ਮੇਰੇ ਦੋਸਤੋ, ਕਰਕੇ ਮੈਦਾਨਾਂ 'ਚ ਕਮਾਲਾ ਮੇਰੇ ਦੋਸਤੋ, ਕਿਹੜਾ ਦੇਖੋ ਅੱਜ ਦਾ ਇਹ ਮੇਲਾ ਲੁੱਟ ਜਾਊਗਾ, ਜਿੱਤ ਦਾ ਸਰੂਰ ਦੇਖੋ ਕਿਹਦੇ ਉੱਤੇ ਛਾਊਗਾ। ਪਾਣੀ ਵੀਰ ਜੀ ਗਰਾਊਂਡ ਦੇ ਪੁੱਜਦਾ ਕਰਦੇ, ਜਿਹੜੇ ਵਲੰਟੀਅਰ ਸੇਵਾਦਾਰ ਜਿਨ੍ਹਾਂ ਦੀਆਂ ਸੇਵਾਵਾਂ ਇਸ ਗਰਾਊਂਡ ਦੇ ਨਾਲ ਜੁੜੀਆਂ ਨੇ, ਉਹ ਮਿਹਰਬਾਨੀ ਕਰਕੇ ਗਰਾਊਂਡ ਦੇ ਵਿੱਚ ਪਾਣੀ ਪੁੱਜਦਾ ਕਰਦੇ ਨੇ। ਬਹੁਤ ਬਹੁਤ ਧੰਨਵਾਦ। ਲਓ ਸ਼ੰਕਰ ਦੀ ਰੇਡ, ਸੰਧਵਾਂ ਵਾਲਾ ਸ਼ੰਕਰ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇੱਕ ਕੰਨੀ ਤੇ ਬਲਵੀਰ ਸਿੰਘ ਪਾਲਾ, ਵਾਹਿਗੁਰੂ ਆ ਦਿਓਰੇ ਵਾਲਾ, ਪਰਾ ਡੱਗੋ ਵਾਲਾ ਸ਼ਰਨਾ। ਹੁਣ ਬਿੰਨੇ ਨੇ ਇਸ਼ਾਰਾ ਕਰ ਦਿੱਤਾ ਵੀ ਪੁਆਇੰਟ ਸਟਾਪਰ ਦਾ, ਕਰਮਜੀਤ ਸਿੰਘ ਦੀ ਸੁੰਦਰ, ਬਲਵੰਤ ਸਿੰਘ ਦੀ ਸੰਧੂ ਉਹਨਾਂ ਦਾ, ਪਾਪੂਲਰ ਟਾਇਰ ਦੇ ਉਹਨਾਂ ਦੇ ਵੱਲੋਂ ਅੱਜ ਦੇ ਟੂਰਨਾਮੈਂਟ ਦੇ ਲਈ ਵੱਡਾ ਯੋਗਦਾਨ। ਇਧਰ ਕਬੱਡੀ ਪਾਉਣ ਦੇ ਲਈ ਪਰਮਜੀਤ ਪੁਰੇ ਦਾ ਬਾਗੀ ਵਧਿਆ ਹੋਇਆ, ਪ੍ਰਭਜੋਤ ਲੁੱਧੜ ਸਾਡਾ ਵੀਰ ਪੁੱਜਿਆ ਹੋਇਆ, ਜੱਗੀ ਬੱਲ, ਸੀਤਾ ਬੱਲ ਕਹਿੰਦੇ ਵੀ 20 ਤਰੀਕ ਨੂੰ ਬਿੰਡਸਰ ਦੇ ਵਿੱਚ ਰੌਣਕਾਂ, ਪਰ ਵੇਖੀਏ ਮੱਲੀ ਵਾਲਾ ਮਨੀ। ਪਰ ਪੁਆਇੰਟ ਆ ਜਿਹੜਾ ਪਰਮਜੀਤ ਪੁਰੇ ਦਾ ਬਾਗੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਮੱਖਣ ਦਾ ਵੀਰ ਇਸ ਵੇਲੇ ਕਿ ਭੱਜ ਜਾਊਗਾ ਮੈਦਾਨੋਂ, ਬੈਰੀਆਂ ਨੂੰ ਵਹਿਮ ਹੈ, ਨਹੀਂਓ ਹਾਰਦਾ ਅਜੇ ਤੇ ਅੱਟ ਪੂਰਾ ਕਾਇਮ ਹੈ। ਬੁਰਜ ਵਾਲਾ ਕਹਿੰਦੇ ਅੱਜ ਦੇ ਟਾਈਮ ਦੇ ਵਿੱਚ ਸਿਰਾਈ ਕਰਾਈ ਆਉਂਦਾ, ਐਨ ਕਹਿੰਦੇ ਵੇਰ ਵੇਰ ਕੇ ਰੇਡਾ ਪਾਉਂਦਾ ਬੁਰ
ਜੀ ਤੇ ਇਸ ਵੇਲੇ ਟੋਰਾਂਟੋ ਪੰਜਾਬੀ ਐਚ ਕੇ ਯੂਨਾਈਟਡ ਦੇ ਜਰਨੈਲ ਸਿੰਘ ਦੀ ਮੰਡ, ਤਰਲੋਚਨ ਸਿੰਘ ਦੀ ਮੰਡ, ਕਰਨੈਲ ਸਿੰਘ ਦੀ ਮੰਡ, ਉਹਨਾਂ ਦੀ ਖੇਡ ਕਲੱਬ ਆ। ਕੁਇਕ ਟਾਇਰ ਦਾ ਸੁੱਖਾ ਰੰਧਾਵਾ ਹਰਮਨ ਮੰਡੇਰ, ਹੈਰੀ ਕੱਲ ਦਾ ਜਸਵੀਰ ਸਿੰਘ ਜੀ ਕੁਲਾਰ, ਉਹਨਾਂ ਦੀ ਖੇਡ ਕਲੱਬ। $200 ਗੁਰਪ੍ਰੀਤ ਬੁਰਜ ਦੇ ਲਈ, $200 ਰਾਜੂ ਕੋਟਲੇ ਭੜੀ ਦੇ ਲਈ, ਅਮਨ ਤੂਰ ਸਾਡਾ ਵੀਰ ਅਲਾਇੰਸ ਟਰੈਕਿੰਗ ਵਾਲਾ, ਉਹਨਾਂ ਦੇ ਵੱਲੋਂ ਦਿੱਤੇ ਜਾਣਗੇ। ਜ਼ਿਲ੍ਹੇ ਬਰਨਾਲੇ ਦਾ ਗੁਰਮ ਪਿੰਡ ਆ, ਭੜਥਾ ਕਹਿੰਦੇ ਤਕੜਾ ਖਿਡਾਰੀ ਆ, ਪਰ ਆ ਕਹਿੰਦੇ ਭਾਊ ਦਾ ਸਪੁੱਤਰ ਇਸ ਵੇਲੇ ਗੁਰਮਾ ਵਾਲਾ ਬਿੱਲਾ, ਹਮੀਦੀ ਵਾਲਾ ਕਾਲਾ, ਉਸ ਇਲਾਕੇ ਦਾ ਵੱਡਾ ਸਟਾਰ ਆ, ਚਾਂਗਲੀ ਦੇ ਨਿਰਮਲ ਤੇ ਭਿੰਦਰ ਹੋਣੀ, ਕਾਤਰੋਂ ਦੇ ਹੈਪੀ ਹੋਣੀ, ਉਸ ਇਲਾਕੇ ਦੇ ਵਧੀਆ ਖਿਡਾਰੀ ਆ। ਲੱਗ ਗਈ ਬਰਨਵਾਲ ਪਿੰਡ ਕੇਸੀ ਕਰਮੀ ਹੋਣਾ ਦਾ, ਪਰ ਵੇਖੀਏ ਦੇਰੇ ਵਾਲਾ ਇਸ ਵੇਲੇ ਜਿੱਥੇ ਵੀ ਖੇਡ। ਗੁਰਪ੍ਰੀਤ ਦੇ ਵਾਸਤੇ ਅਮਨ ਤੂਰ ਜੀ ਅਲਾਇੰਸ ਟਰੈਕਿੰਗ ਵੱਲੋਂ $200 ਦੇ ਮਾਨ ਸਨਮਾਨ ਨੇ। ਸੁਰਖਵਰੀਆ ਮਿੰਦਰ ਖੇਡ ਕਬੱਡੀ ਦਾ ਆਪਣੇ ਸਮਿਆਂ ਦਾ ਸਟਾਰ ਉਹ ਸਾਡੇ ਕੋਲ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੁਰਖਪੁਰੀਆ ਮਿੰਦਰ ਯੂਨਾਈਟਡ ਬ੍ਰੈਂਪਟਨ ਦੀ ਖੇਡ ਕਲੱਬ ਦੇ ਬਤੌਰੇ ਕੋਚ ਇਹਨਾਂ ਦਾ ਵੀ ਵੱਡਾ ਰੋਲ ਹੈ। ਕਹਿੰਦੇ 1 ਮਾਰਚ ਨੂੰ ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਵੱਡਾ ਕੱਪ ਹੋਊਗਾ ਦੁਆਬਾ ਸਪੋਰਟਸ ਕਲੱਬ ਵੱਲੋਂ। ਲਓ ਇਧਰਲੇ ਪਾਸੇ ਖੇਡ ਕਬੱਡੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਦਾ ਹੋਇਆ ਬੁਰਜ ਹੈਰੀ ਵਾਲਾ ਹਲਕਾ ਜਿਹਾ ਟੱਚ ਕਰਦਾ ਤੇ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ। ਲੱਖ ਲੱਖ ਦੀ ਕਬੱਡੀ, ਕੱਲੇ ਕੱਲੇ ਦਾ ਜੱਫਾ, ਰੇਡ ਪਾਉਣ ਦੇ ਲਈ ਸਮਾਣੇ ਵਾਲਾ ਬੰਨੀ। ਆਓ ਉੱਚਾ ਲੰਮਾ ਗੱਭਰੂ ਤੇ ਉੱਚੀ ਇਹਦੀ ਹੇਕ, ਸਾਂਭੀ ਮਾਏ ਪੂਣੀਆਂ ਮੈਨੂੰ ਮੁੰਡਾ ਲੈਣ ਦੇ ਵੇਖ। ਅੱਗੇ ਵੱਧ ਕੇ ਕੀਤਾ ਹਮਲਾ ਇਸ ਖਿਡਾਰੀ ਦਾ, ਕੌਣ ਡੱਕ ਲੈਣ ਦੀ ਫਿਰ ਕੋਸ਼ਿਸ਼ ਕਰੇਗਾ, ਸਮੇਂ ਨੇ ਫੈਸਲਾ ਕਰਨਾ। ਲਓ ਕਮਾਲ ਕਰਦਾ ਹੋਇਆ ਇਧਰਲੇ ਪਾਸੇ ਜੇ ਟਾਣਿਆਂ ਵਾਲਾ ਡੱਕ ਲੈਣ ਦੀ ਪੂਰੀ ਕੋਸ਼ਿਸ਼ ਕਰਦਾ, ਹੰਦਿਆਂ ਦੇ ਲਾਗੇ ਚੱਲਦਾ ਹੋਇਆ ਸੰਘਰਸ਼ ਦੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਧਰਮਿੰਦਰ ਢਡਵਾਰ ਜੀ ਉਹਨਾਂ ਦਾ ਵੀ ਧੰਨਵਾਦ ਹੈ, ਸਾਰੇ ਮਾਨਯੋਗ ਸਤਿਕਾਰਯੋਗ ਵੀਰ, ਸਾਰਿਆਂ ਦਾ ਰੋਲ ਆਪੋ ਆਪਣੇ ਅੰਦਾਜ਼ ਦੇ ਨਾਲ ਸਕੇਟ ਕਬੱਡੀ ਦੇ ਵਾਸਤੇ ਆਏ, ਜਿੰਨੇ ਵੀ BC ਤੋਂ ਆਏ ਨੇ, ਜਿੰਨੇ ਅਮਰੀਕਾ ਤੋਂ ਆਏ ਨੇ, ਜਾਂ ਟੋਰਾਂਟੋ ਦੇ ਏਰੀਏ ਦੇ ਵੱਖ ਵੱਖ ਸ਼ਹਿਰਾਂ ਤੋਂ, ਸਾਰੇ ਕਬੱਡੀ ਦੇ ਪ੍ਰੇਮੀਆਂ ਦਾ, ਜਿੱਥੇ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਉੱਥੇ ਕਬੱਡੀ ਫੈਡਰੇਸ਼ਨ ਆਫ ਅੰਟੈਰੀਓ ਵੱਲੋਂ ਬਹੁਤ ਬਹੁਤ ਧੰਨਵਾਦ ਰੇਡ ਪਾਉਣ ਦੇ ਵਾਸਤੇ। ਸ਼ੰਕਰ ਸੰਧਮਾ ਵਾਲਾ ਇਸ ਵੇਲੇ ਵਧਿਆ ਹੋਇਆ, ਉਧਰ ਛੰਨਾ ਦਾ ਭੋਰੀ, ਸੁਰਖਪੁਰੀਆ ਜਾਦਾ, ਸੀਲੂ ਵਰਗੇ ਖਿਡਾਰੀ ਐਨ ਕਹਿੰਦੇ ਪੁੱਜ ਚੁੱਕੇ ਅਗਲੇ ਮੈਚ ਦੇ ਵਿੱਚ ਮੈਟਰੋ ਪੰਜਾਬੀ ਦੇ ਨਾਲ, ਐਨ ਤਕੜਾ ਮੈਚ ਹੋਵੇਗਾ। ਪਰ ਵੇਖੀਏ ਡੱਗੋ ਵਾਲਾ, ਕਾਫੀ ਲੰਮੇ ਸਮੇਂ ਤੋਂ ਇਹਨਾਂ ਮੈਦਾਨਾਂ ਦੇ ਵਿੱਚ ਕਹਿੰਦੇ ਤਕੜਾ ਹੀ ਖੇਡਦਾ ਆ ਰਿਹਾ ਸੰਤਮਾ ਵਾਲਾ, ਡੱਗੋ ਵਾਲਾ ਟੋਰਾਂਟੋ ਦੇ ਵਿੱਚ ਮੁਕਾਬਲਾ ਸਖਤ ਹੁੰਦਿਆਂ ਦੇ ਕੋਲ, ਹੁਣ ਕਹਿੰਦੇ ਆ ਪੁਆਇੰਟ ਵੀ ਤਾੜੀਆਂ ਵਾਲਾ ਹੋਵੇਗਾ। ਵਾਹ ਲੇਡੀ ਸਰ, ਅਮਨ ਲੋਪੋ ਨੇ ਲਿਖਿਆ ਵੀ ਆਉਂਦਾ ਇਹਨੂੰ ਬੰਦਾ ਕਿਵੇਂ ਟੇਢਾ ਕਰਨਾ, ਖੇਡੇ ਟੌਪ ਦੀ ਕਬੱਡੀ ਯਾਰ ਉਹ ਡੱਗਾ ਵਾਲਾ ਸ਼ਰਨਾ, ਖੇਡੇ ਟੌਪ ਦੀ ਕਬੱਡੀ ਯਾਰ ਉਹ ਡੱਗੂ ਵਾਲਾ ਸ਼ਰਨਾ। ਪਹਿਲੀ ਵਾਰ ਘੋਲੀਏ ਮੈਂ ਸੁਣਿਆ, ਲੋਪੋ ਵਾਲੇ ਨੇ ਬੋਲਿਆ ਵੀ ਪਾਉਂਦਾ ਹੱਥ ਕਰਾਰੇ ਪੰਡਾਲ ਵਾਲੇ ਤੋਂ, ਹੁਣ ਡਰਦੇ ਆ ਰੇਡਰ ਸਾਰੇ ਵੀ ਪੰਡਾਲ ਵਾਲੇ ਤੋਂ। ਸੁੱਖੇ ਦੀ ਗੱਲ ਹੋਈ ਹੈ, ਜਦੋਂ ਸੱਚਾਈ ਜੀ ਲੱਗੇ ਕਿਸੇ ਪਲੇਅਰ ਦੇ ਉੱਪਰ ਲਫ਼ਜ਼ ਢੁੱਕਦੇ ਹੋਣ, ਫਿਰ ਹੋਰ ਸੋਨੇ ਦੇ ਸੁਹਾਗੇ ਵਾਲੀ ਗੱਲ ਹੈ। ਸਾਰੇ ਲਿਖਾਰੀਆਂ ਦਾ, ਸਾਰੇ ਬੁਲਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਰੂਲ ਸਕੇਟ ਕਬੱਡੀ ਦੇ ਲਈ ਇਹਨਾਂ ਮੈਚਾਂ ਦੇ ਵਾਸਤੇ। ਲਓ ਬੁਰਜ ਹਰੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ। ਬੁਰਜ ਹਰੀ ਵਾਲਾ ਗੁਰਪ੍ਰੀਤ ਇਸ ਵੇਲੇ ਰਾਏਕੋਟ ਦੇ ਲਾਗੇ ਪਿੰਡ ਗੱਭਰੂ ਦਾ ਐਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਇੱਕ ਕੰਨੀ ਤੇ ਵਾਹਿਗੁਰੂ ਆ ਦਿਓਰੇ ਵਾਲਾ, ਨਾਲ ਕਹਿੰਦੇ ਕੌਣ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲੇ ਆ ਰਕਾਰ ਬੋਲਦੇ ਜਲਾਲਪੁਰੀਏ ਪਾਲੇ ਦੀ ਕੋਸ਼ਿਸ਼। ਪਰ ਵੇਖੀਏ ਪੁਆਇੰਟ ਬੁਰਜ ਵਾਲਾ ਗੁਰਪ੍ਰੀਤ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ, ਬੀਰਮੀ ਵਾਲਾ ਕਾਕਾ ਆਨੰਦ ਟਰਾਂਸਪੋਰਟ ਦਾ ਬਿੱਟਾ ਸੋਈ ਜੀ ਤੇ ਜੋਤੀ ਸਮਰਾ ਜੀ ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਆ, ਮੰਨੇ ਸੰਧੂ ਉਹਨਾਂ ਦਾ, ਹਰਪ੍ਰੀਤ ਸਿਵੀ ਉਹਨਾਂ ਦਾ ਧੰਨਵਾਦ। ਪਰ ਵੇਖੀਏ ਜੈਰੋ ਚਵੇਜ ਮਾਰੂ ਕੇ ਗਿੱਲ ਵਾਲਾ ਜੱਗਾ ਬੜਾ ਫਰਤੀਲਾ, ਪਰ ਪੁਆਇੰਟ ਆ ਮੁੰਡੇ ਨੇ ਥਾਪੀ ਮਾਰੀ, ਤਾੜੀਆਂ ਮਾਰਿਓ ਜ਼ੋਰਦਾਰ ਇਸ ਨੌਜਵਾਨ ਦੇ ਵਾਸਤੇ। ਜੈਰੋ ਲਿਖਣ ਦੇ ਵਿੱਚ ਆਉਂਦਾ,
ਪ੍ਰੋਫੈਸਰ ਸਾਹਿਬ ਨੇ ਅੱਜ ਹੋਰ ਕਰੈਕਸ਼ਨ ਕਰਾਈ। ਉਸਤਾਦਾਂ ਤੋਂ ਸਦਾ ਸਿੱਖਦੇ ਨੇ ਸਾਰੇ ਲੋਕ, ਅਸੀਂ ਵੀ ਸਿੱਖਦੇ ਹਾਂ। ਕਹਿੰਦੇ ਜੇ ਜਿਹੜੀ ਉਹ ਐਚ ਦੀ ਆਵਾਜ਼ ਕੱਢਦੀ ਹੈ। ਹੈਰੋ ਚਵੇਜ਼ ਨਾਮ ਹੈ ਇਸ ਖਿਡਾਰੀ ਦਾ, ਜਦੋਂ ਸਪੇਨ ਦੇ ਖਿਡਾਰੀ ਇੰਡੀਆ ਦਾ ਕੱਪ ਖੇਡਣ ਆਏ ਉਹ ਜੇ ਦੇ ਨਾਲ ਲਿਖੇ ਹੋਏ ਐਚ ਦੀ ਆਵਾਜ਼ ਨਿਕਲੀ ਸੀਗੀ ਕਿ ਹਸਪੀਨੋ, ਅਤੇ ਅਸੀਂ ਪਹਿਲਾਂ ਉਹਨਾਂ ਨੂੰ ਜਸਪੀਨੋ ਹੀ ਕਹਿੰਦੇ ਰਹੇ, ਬਾਅਦ ਦੇ ਵਿੱਚ ਪਤਾ ਲੱਗਾ। ਸੋ ਸਾਰੀ ਜ਼ਿੰਦਗੀ ਇਨਸਾਨ ਸਿੱਖਦਾ। ਲਓ ਇਧਰੇ ਪਾਸੇ ਖੇਡ ਕਬੱਡੀ ਮੈਦਾਨ ਦੇ ਵਿੱਚ, ਬੱਲੇ ਬੱਲੇ ਹੋਣ ਵਾਲੀ ਗੱਲ ਆ ਨੇਰੀ ਸਾਹ, ਖੁੱਚ ਕੱਢਣੀ ਬੜੀ ਔਖੀ ਲਾਉਣੀ ਕਬੱਡੀ ਵਿੱਚ ਢਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ ਖਾ ਕੇ ਖੁਰਾਕ ਮਿੱਤਰੋ। ਵਾਹਿਗੁਰੂ ਪਾਲ ਸਿੰਘ ਨਾਮ ਹੈ ਇਸ ਖਿਡਾਰੀ ਦਾ। ਲਓ ਸੀਚੇ ਵਾਲੀ ਆ, ਲੋਈਆਂ ਦਾ, ਮਲਸੀਆਂ ਦਾ, ਨਕੋਦਰ ਦਾ, ਸੁਲਤਾਨਪੁਰ ਲੋਧੀ ਦਾ ਏਰੀਆ। ਅਗਲੀ ਕਬੱਡੀ ਪਾਉਣ ਦੇ ਪਾਸੇ ਰਵੀ ਦਿਓੜੇ ਵਾਲਾ, ਦਿਓੜੇ ਵਾਲਾ ਰਵੀ ਬੀਸੀ ਦੇ ਵਿੱਚ ਖੇਡਦਾ ਨੌਜਵਾਨ ਲਾਲੀ ਢੇਸੀ ਮੇਜਰ ਬਰਾੜ ਲੰਡੇਕੇ ਵਾਲੇ ਕਰਮਪਾਲ ਹੋਣਾ ਦੀ, ਜਸਪਾਲ ਭੰਡਾਲ ਹੋਣਾ ਦੀ ਖੇਡ ਕਲੱਬ ਦੇ ਲਈ ਦਿਓੜੇ ਵਾਲਾ ਰਵੀ। ਦਰਸ਼ਕ ਵੀਰੇ ਜਿਹਨੂੰ ਜਿਹਨੂੰ ਰਵੀ ਦਿਓਰੇ ਦੀ ਖੇਡ ਚੰਗੀ ਲੱਗਦੀ ਹੈ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਈਏ ਆਪਾਂ। ਇਹ ਵੀ ਅੱਜ ਦੇ ਟਾਈਮ ਦਾ ਕਹਿੰਦੇ ਰੇਡਰ ਟੌਪ ਦਾ ਬਣ ਗਿਆ, ਐਨ ਸੋਹਣੀਆਂ ਕਬੱਡੀਆਂ ਪਾਉਂਦਾ, ਬਹੁਤ ਸਾਰੇ ਕੱਪਾਂ ਦਾ ਬੈਸਟ ਬਣਦਾ ਦਿਓਰੇ ਵਾਲਾ ਰਵੀ। ਉਧਰ ਕਹਿੰਦੇ ਕਬੱਡੀ ਕਲੱਬ ਦੇ ਰਾਣਾ ਸਿੱਧੂ ਜੀ, ਰੈਂਬੋ ਸਿੱਧੂ ਜੀ, ਬਿੱਲਾ ਸਿੱਧੂ ਜੀ ਪ੍ਰਧਾਨ ਜੀ ਹਨ, ਤੇ ਸੰਦੀਪ ਗੁਰਦਾਸਪੁਰੀ ਆ ਉਹਨਾਂ ਦੇ ਵੀਰ ਰਿੰਕੂ ਜੀ। ਸੋ ਕੁਲਵਿੰਦਰ ਪੱਤੜ ਜੋਣੀ ਨਿੰਦਰ ਧਾਲੀਵਾਲ ਜੀ, ਯੰਗ ਕਬੱਡੀ ਕਲੱਬ ਕੱਪ ਕਰਾਊਗੀ 3 ਅਗਸਤ ਨੂੰ, ਨਾਲ ਜੱਸੀ ਸਰਾਏ ਜੀ, ਸਾਰੇ ਸਤਿਕਾਰਯੋਗ ਵੀਰ। ਸਾਹਮਣੇ ਇੱਕ ਪੀਲਾ ਟੈਂਟ ਲੱਗਾ ਹੋਇਆ, ਉਹਦੇ ਵਿੱਚ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਕਹਿੰਦੇ ਇਸ ਸਾਲ ਟਿਕਟਾਂ ਬਹੁਤ ਸਸਤੀਆਂ ਰੱਖੀਆਂ ਨੇ ਵੀ ਹਰੇਕ ਕਬੱਡੀ ਦੇਖ ਸਕੇ, ਹਰੇਕ ਦੀ ਪਹੁੰਚ ਦੇ ਵਿੱਚ ਕਬੱਡੀ ਹੋ ਸਕੇ। ਬਹੁਤ ਬਹੁਤ ਧੰਨਵਾਦ ਹੈ। ਸੋ ਟਿਕਟਾਂ ਰੱਖੀਆਂ ਇਸ ਕਰਕੇ ਸਨ, 1991 ਦੇ ਵਿੱਚ $5 ਦੀ ਟਿਕਟ ਰੱਖੀ ਸੀਗੀ। ਪਿੰਕੀ ਢਿੱਲੋਂ ਨੂੰ ਕਿਸੇ ਨੇ ਪੁੱਛਿਆ ਵੀ ਟਿਕਟ ਕਿਉਂ ਰੱਖੀ, ਕਹਿੰਦੇ ਵੀ ਅਸੀਂ ਕਬੱਡੀ ਦੀ ਵੈਲੂਏਸ਼ਨ ਬਣਾਉਣੀ ਚਾਹੁੰਦੇ ਹਾਂ, ਕਬੱਡੀ ਦਾ ਇੱਕ ਰੁਤਬਾ ਬਣਾਉਣਾ ਚਾਹੁੰਦੇ ਹਾਂ, ਕਬੱਡੀ ਦਾ ਇੱਕ ਨਾਮ ਬਣਾਉਣਾ ਚਾਹੁੰਦੇ ਹਾਂ। 1991 ਦੇ ਜੋ ਸ਼ੁਰੂਆਤ ਹੋਈ $10,000 ਉਦੋਂ ਪ੍ਰਾਈਜ਼, ਪਰ ਅੱਜ ਕਬੱਡੀ ਜਿਹੜੀ ਹੈ ਉਹ ਦੁਨੀਆ ਦੇ ਨਕਸ਼ੇ ਦੇ ਉੱਪਰ ਹੈ। ਇਹਨਾਂ ਸਾਰੇ NRI ਦਾ, ਸਾਰੇ ਪ੍ਰਵਾਸੀਆਂ ਦਾ, ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦਾ, ਵੱਖ ਵੱਖ ਟਰਮਾਂ ਦੇ ਹਿਸਾਬ ਨਾਲ ਕਰਾਉਂਦੀਆਂ ਸਾਰੀਆਂ ਕਲੱਬਾਂ ਦਾ ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਹੀ ਜਿੱਤਾਂ ਹਾਰਾਂ ਦੇ ਫੈਸਲੇ, ਮੈਚ ਦੀ ਸਮਾਪਤੀ ਸੁਰਜੀਤ ਕਕਰਾਲੀ ਸਾਹਿਬ, ਰਾਜਵਿੰਦਰ ਸਿੰਘ ਜੀ। ਮੈਚ ਦੇ ਵਿੱਚੋਂ OKC ਕਬੱਡੀ ਕਲੱਬ ਦੀ ਟੀਮ ਆ ਜਿਹੜੀ ਜੇਤੂ ਰਹੀ ਹੈ, OKC ਕਬੱਡੀ ਕਲੱਬ, ਧੀਰਾ ਸੰਧੂ ਜੀ, ਮਾਣੂ ਕੇ ਸੰਧੂ ਵਾਲੇ, ਉਹ ਵੀ ਸਾਡੇ ਦਰਮਿਆਨ ਪੁੱਜੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀਆਂ ਨੂੰ ਆਖ ਰਹੇ ਹਾਂ। ਏਅਰ ਐਂਡ ਏਸ਼ੀਅਨ ਦੇ ਮਾਲਕ ਆ, ਉੱਥੇ ਹੀ ਜਨੇਤਪੁਰੇ ਵਾਲੇ ਸਾਡੇ ਵੀਰ ਬਿੰਦੀ ਦਾ ਬਹੁਤ ਬਹੁਤ ਧੰਨਵਾਦ। ਇੱਧਰ ਅਗਲਾ ਮੈਚ ਮੈਟਰੋ ਪੰਜਾਬੀ ਸਪੋਰਟਸ ਕਲੱਬ ਅਤੇ ਨਾਲ ਯੂਨਾਈਟਡ ਬ੍ਰੈਂਪਟਨ, ਮੈਂ ਬੇਨਤੀ ਕਰਾਂਗਾ ਅਮਨ ਲੋਪੋਂ ਅਤੇ ਕਾਲਾ ਰਸ਼ੀਨ ਸਾਡੇ ਵੀਰ ਇਸ ਮੈਚ ਦੇ ਜਿਹੜੇ ਬੁਲਾਰੇ ਹੋਣਗੇ ਉਹ ਵੀ ਨੇੜੇ ਆ ਜਾਣਗੇ। ਸੋ ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਦਾ ਅੱਜ ਦਾ ਇਹ ਟੂਰਨਾਮੈਂਟ ਜਿਸਦਾ ਤੁਸੀਂ ਆਨੰਦ ਮਾਣ ਰਹੇ ਹੋ, ਸਮੁੱਚੀ ਸਾਡੀ ਜਿਹੜੀ